24 ਆਰ ਟੀਵੀ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਉਹਨਾਂ ਸਾਰੇ ਦਰਸ਼ਕਾਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜਿਨ੍ਹਾਂ ਦੇ ਅੱਜ ਜਨਮ ਦਿਹਾੜੇ ਮਨਾਏ ਜਾ ਰਹੇ, ਐਨੀਵਰਸਰੀਆਂ ਮਨਾਈ ਜਾ ਰਹੀਆਂ। ਘਰ 'ਚ ਨਵੇਂ ਮਹਿਮਾਨ ਦੇ ਆਉਣ ਦੀਆਂ ਖੁਸ਼ੀਆਂ ਮਨਾਈ ਜਾ ਰਹੀਆਂ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ ਜਾਂ ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਆਪਣੇ ਪਰਿਵਾਰ ਵਾਸਤੇ ਸੁਰੱਖਿਅਤ ਕਰ ਲਿਆ ਕਿ ਜੇ ਕੁਝ ਉਹਨਾਂ ਨਾਲ ਅਨਹੋਣੀ ਹੋ ਜਾਏ ਤਾਂ ਘੱਟੋ ਘੱਟ ਉਹਨਾਂ ਦੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਜਿੱਥੇ ਉਹਨਾਂ ਨੇ ਛੋਟਾ ਜਿਹਾ ਸੰਸਾਰ ਬਣਾਇਆ, ਉਹਨਾਂ ਨੂੰ ਬਾਅਦ ਦੇ ਵਿੱਚ ਦਰ ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ। ਲਾਈਫ ਇੰਸ਼ੋਰੈਂਸ ਇੱਕ ਬੜੀ ਇੰਪੋਰਟੈਂਟ ਚੀਜ਼ ਆ ਸਾਡੀ ਜ਼ਿੰਦਗੀ ਦੇ ਵਿੱਚ, ਜਿਹਨੂੰ ਕਿ ਅਕਸਰ ਹੀ ਲੋਕੀ ਨਜ਼ਰਅੰਦਾਜ਼ ਕਰ ਦਿੰਦੇ ਆ। ਨਜ਼ਰਅੰਦਾਜ਼ ਕਰਨ ਦੇ ਕਾਰਨ ਤੇ ਉਹਨਾਂ ਨੂੰ ਬਿਹਤਰ ਪਤਾ ਹੋਊਗਾ, ਪਰ ਜਿੱਦਾਂ ਦੀ ਸਾਡੀ ਅੱਜ ਕੱਲ੍ਹ ਦੌੜ ਲੱਗੀ ਹੋਈ ਹੈ ਸੜਕਾਂ 'ਤੇ, ਕੰਮਾਂ ਕਾਰਾਂ ਉੱਤੇ, ਐਡੀਆਂ ਐਡੀਆਂ ਭਾਰੀਆਂ ਮਸ਼ੀਨਰੀ ਨਾਲ ਕੰਮ ਕਰਦੇ ਆ, ਕਦੇ ਵੀ ਕੁਝ ਹੋ ਸਕਦਾ। ਇੱਥੋਂ ਤੱਕ ਕਿ ਘਰ ਬੈਠੇ ਬਿਠਾਏ ਵੀ ਅਚਾਨਕ ਹੀ ਕੁਝ ਹੋ ਜਾਂਦਾ। ਇੱਕ 43 ਸਾਲਾਂ ਦਾ ਬੰਦਾ ਚਾਰਜ ਕੀਤਾ ਗਿਆ, ਉਹਨੇ ਆਪਣੇ ਪੇਰੈਂਟਸ ਨੂੰ ਕਤਲ ਕਰ ਦਿੱਤਾ ਜੀ। ਸੇਂਟ ਕੈਥਰੀਨ ਦੀ ਨਿਊਜ਼ ਅੱਜ CP24 ਦੇ ਵਿੱਚ ਪਬਲਿਸ਼ ਹੋਈ ਹੈ। ਇਹ ਥਰਸਡੇ ਦੀ ਗੱਲ ਹੈ ਜੀ। ਉਹਨਾਂ ਨੇ ਜਿਹੜਾ ਲੜਕਾ ਸੀਗਾ ਸ਼ੌਨ ਓਵਨਸ ਨੂੰ, ਉਹਨੂੰ 2 ਕਾਊਂਟ ਦੇ ਚਾਰਜ ਲਗਾਏ ਆ ਫੋਰ ਫਸਟ ਡਿਗਰੀ ਮਰਡਰ। ਆਪਣੇ ਪੇਰੈਂਟਸ ਡਾਤੇ ਦੇ, ਜਿਨ੍ਹਾਂ ਦਾ ਨਾਮ ਮਤਲਬ ਪੇਰੈਂਟਸ ਦੀ ਕਿਲਿੰਗ ਦੇ ਵਾਸਤੇ, ਜਿਨ੍ਹਾਂ ਦਾ ਨਾਮ ਸੀਗਾ ਸੈਲੀਨ ਮੇਰੀ ਓਵਨਸ ਐਂਡ ਹੈਰੋਲਡ ਓਵਨ। ਇਹਨਾਂ ਨੂੰ ਕਾਲ ਕੀਤਾ ਗਿਆ ਐਲਮਾ ਸਟਰੀਟ ਦੇ ਉੱਤੇ, ਸਕਾਟ ਐਂਡ ਡੋਰਥੀ ਸਟਰੀਟਸ ਨੇ ਜੀ ਹੈਮਿਲਟਨ 'ਚ, ਉੱਥੇ ਸੇਂਟ ਕੈਥਰੀਨ 'ਚ, ਉੱਥੇ ਇਹਨਾਂ ਨੂੰ ਬੁਲਾਇਆ ਗਿਆ। ਪਤਾ ਲੱਗਾ ਕਿ ਉੱਥੇ ਕਤਲ ਹੋ ਗਿਆ। ਸੋ ਜਿਹੜੀਆਂ ਉਹਨਾਂ ਦੇ ਡੈਥ ਦੀ ਵਜ੍ਹਾ ਕੀ ਹੈ ਉਹ ਹਲੇ ਜਾਰੀ ਨਹੀਂ ਕੀਤੀ ਗਈ। ਸਸਪੈਕਟ ਨੂੰ ਕਸਟਡੀ 'ਚ ਰੱਖਿਆ ਗਿਆ। ਸੋ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਕੁਝ ਵੀ ਕਿਤੇ ਵੀ ਕਦੋਂ ਵੀ ਹੋ ਸਕਦਾ। ਇਸ ਕਰਕੇ ਜੇ ਇੰਸ਼ੋਰੈਂਸ ਹੈਗੀ ਆ ਤਾਂ ਘੱਟੋ ਘੱਟ ਇਹ ਹੈ ਕਿ ਤੁਹਾਡੇ ਜਿਹੜੇ ਪਿੱਛੇ ਪਰਿਵਾਰ ਦੇ ਜੀਵ ਬਚ ਗਏ ਆ ਜਾਂ ਹੈਗੇ ਆ, ਉਹਨਾਂ ਦਾ ਬੈਨੀਫਿਟ ਹੋ ਸਕਦਾ। ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਜ਼ਿਆਦਾ ਸਟੇਬਲ ਹੋ ਸਕਦੀ ਹੈ। ਤੁਹਾਡਾ ਜਿਹੜਾ ਤੁਸੀਂ ਚਲੇ ਜਾਣਾ ਇਸ ਦੁਨੀਆ ਤੋਂ, ਉਹ ਤਾਂ ਨਹੀਂ ਜਿਹੜਾ ਝਟਕਾ ਸਾਰੀ ਉਮਰ ਭੁੱਲਿਆ ਜਾ ਸਕਦਾ, ਪਰ ਉਹਦੇ ਜਾਣ ਨਾਲ, ਤੁਹਾਡੇ ਜਾਣ ਨਾਲ ਜਿਹੜੀ ਆਮਦਨ ਰੁਕਣੀ ਆ, ਜਿਹੜੀ ਆਮਦਨ ਰੁਕਣ ਦੇ ਨਾਲ ਸਡਨਲੀ ਪਰਿਵਾਰ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਣਾ, ਉਹ ਜਿਹੜਾ ਉਹ ਬਹੁਤ ਦੁਖਦਾਈ। ਜਿਹੜਾ ਸਾਡਾ ਅੱਜ ਟਾਈਟਲ ਸੀਗਾ ਪ੍ਰੋਗਰਾਮ ਦਾ, ਉਹਦੇ 'ਚ ਜਿਹੜੀ GDP ਬਾਰੇ ਗੱਲ ਕੀਤੀ ਗਈ ਹੈ। BNN ਬਲੂਮਬਰਗ ਨੇ ਵੀ GDP ਦੇ ਉੱਤੇ ਤਬਸਰਾ ਕੀਤਾ। ਉਹ ਕਹਿੰਦੇ ਜਿਹੜੀ ਕੈਨੇਡਾ ਦੀ ਜਿਹੜੀ ਇਕੋਨਮੀ ਹੈ ਔਨ ਟਰੈਕ ਆ ਗਈ ਹੈ ਜੀ ਟੂ ਬੀਟ ਦ ਫਸਟ ਕੁਆਰਟਰ ਫੋਰਕਾਸਟ। ਦ ਕੈਨੇਡੀਅਨ ਇਕੋਨਮੀ ਜਿਹੜੀ ਹੈ, ਕਹਿੰਦੇ ਹਲੇ ਇਹਦੇ 'ਚ ਥੋੜ੍ਹੀ ਜਿਹੀ ਜਾਨ ਹੈਗੀ ਆ ਕਿ ਇਹਨਾਂ ਨੇ ਪਹਿਲੇ 2 ਮਹੀਨਿਆਂ ਦੇ ਵਿੱਚ ਰੋਬਸਟ ਗੇਨਸ ਪ੍ਰਾਪਤ ਕੀਤੇ ਆ। ਜਿਹੜਾ ਬੈਂਕ ਆਫ ਕੈਨੇਡਾ, ਸੌਰੀ ਜੀ ਰਿੰਗ ਵੱਧ ਗਈ, ਇਹਨੂੰ ਅਸੀਂ ਲੈ ਨਹੀਂ ਸਕਦੇ, ਕਾਲ ਨੂੰ ਕੋਈ ਗੱਲ ਨਹੀਂ, ਬਾਅਦ ਦੇ ਵਿੱਚ ਲੈ ਲਾਂਗੇ। ਉਹ ਕਹਿੰਦੇ ਆ ਕਿ ਜਿਹੜੀਆਂ ਇਹ ਹੋਈਆਂ ਨੇ, ਜਿਹੜੇ ਜੰਪ ਹੋਏ ਆ GDP ਦੇ ਵਿੱਚ, ਉਹਨੇ ਬੈਂਕ ਆਫ ਕੈਨੇਡਾ ਦਾ ਕੇਸ ਨੂੰ ਥੋੜ੍ਹਾ ਜਿਹਾ ਸਟਰੋਂਗ ਕਰ ਦਿੱਤਾ ਕਿ ਭਈ ਹਲੇ ਥੋੜ੍ਹਾ ਜਿਹਾ ਸਬਰ ਕਰ ਲਈਏ ਰੇਟ ਕੱਟ ਕਰਨ ਤੋਂ ਪਹਿਲਾਂ। ਜਿਹੜਾ ਪ੍ਰੀਲਿਮਿਨਰੀ ਡੇਟਾ ਸੁਜੈਸਟ ਕਰਦਾ ਕਿ ਜਿਹੜੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈਗੀ ਆ, ਉਹ 0.4% ਇਨਕਰੀਜ਼ ਹੋਈ ਹੈ ਫੈਬਰਵਰੀ ਦੇ ਵਿੱਚ। ਆਇਲ ਐਂਡ ਗੈਸ ਦੇ ਵਿੱਚ ਜ਼ਿਆਦਾ ਜਿਹੜੇ ਆ ਇਨਕਰੀਜ਼ ਦਰਜ ਕੀਤੇ ਗਏ ਆ। ਉਸ ਤੋਂ ਬਾਅਦ ਮੈਨੂਫੈਕਚਰਿੰਗ ਅਤੇ ਫਾਈਨੈਂਸ ਦੇ ਵਿੱਚ, ਇਹ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਹੈ ਥਰਸਡੇ ਦੀ, ਜਿਹਦੇ ਉੱਤੇ ਤਬਸਰੇ ਜਿਹੜੇ ਆ ਬੇਸ ਕੀਤੇ ਗਏ। ਸੋ ਜਨਵਰੀ ਦੇ ਵਿੱਚ 0.6% ਦੀ ਐਕਸਪੈਂਸ਼ਨ ਦਰਜ ਕੀਤੀ ਗਈ ਸੀ
ਸੋ ਬੀਟਿੰਗ ਐਕਸਪੈਕਟੇਸ਼ਨਸ ਫੋਰ ਅ 0.4% ਇਨਕਰੀਜ਼, ਜਿਹੜਾ ਕਿ ਬਲੂਮਬਰਗ ਨੇ ਇੱਕ ਸਰਵੇ ਕਰਾਇਆ ਸੀ ਇਕੋਨੋਮਿਸਟ ਦੇ ਉੱਤੇ। ਪ੍ਰੋਜੈਕਟ ਕੀਤਾ ਗਿਆ ਸੀ 0.4% ਇਨਕਰੀਜ਼ ਹੋਊਗੀ, ਪਰ 0.6% ਇਨਕਰੀਜ਼ ਹੋਈ। ਜਨਵਰੀ ਦਾ ਜਿਹੜਾ ਗੇਨ ਆ ਉਹ ਦੈਟ ਵਾਜ਼ ਲੈਡ ਬਾਈ ਰੀਬਾਊਂਡ ਇਨ ਐਜੂਕੇਸ਼ਨ ਆਫਟਰ ਸਟ੍ਰਾਈਕਸ ਇਨ ਕੁਬੈਕ ਖਤਮ ਹੋਈ ਹੈ ਜਦੋਂ। ਦਸੰਬਰ ਦੀ GDP ਜਿਹੜੀ ਆ ਉਹ ਡਾਊਨਵਰਡਲੀ ਰਿਵਾਈਜ਼ ਕੀਤੀ ਗਈ ਸੀ ਟੂ 0.1% ਕੰਟਰੈਕਸ਼ਨ। ਸੋ ਜਨਵਰੀ ਤੇ ਫੈਬਰਰੀ ਦੇ ਜਿਹੜੇ ਫਲੈਸ਼ ਐਸਟੀਮੇਟ ਪੁਆਇੰਟ ਹੋਏ ਆ, ਉਹਨਾਂ ਨੇ ਸਟਰੋਂਗੈਸਟ ਗਰੋਥ ਸਿੰਸ ਅਰਲੀ 2022 ਇੰਡੀਕੇਟ ਕੀਤੀ। ਇਹਦਾ ਮਤਲਬ ਇਹ ਹੈ, ਜਿਹੜਾ ਆਪਣਾ RBC ਇਕੋਨੋਮਿਸਟ ਤੇ ਜਿਹੜੀ ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਗੱਲਾਂ ਹੈਗੀਆਂ ਨੇ, ਉਹ ਕਹਿੰਦੇ ਆ ਕਿ what the latest GDP figures mean for Bank of Canada's rate cut timing। ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਰੇਟ ਕੱਟ ਜਿਹੜੇ ਹੋਏ ਆ, ਸੌਰੀ ਇਹ ਜਿਹੜੇ GDP ਦੀ ਗਰੋਥ ਵਧੀ ਹੈ, ਇਹਦੇ ਨਾਲ ਕਿ ਬੈਂਕ ਆਫ ਕੈਨੇਡਾ ਜਿਹੜਾ ਅਸੀਂ ਰੇਟ ਐਕਸਪੈਕਟ ਕਰਦੇ ਹਾਂ ਕਿ ਰੇਟ ਕੱਟ ਹੋਏਗਾ, is that going to be cut down as people were speculating ਕਿ ਜੀ ਇਹ ਜਨਵਰੀ ਦੇ ਵਿੱਚ ਹੋਏਗਾ। ਪਰ ਹੁਣ ਇਹ ਜਨਵਰੀ ਦੇ ਵਿੱਚ ਹੋਣ ਦੇ ਕਿੰਨੇ ਕੁ ਚਾਂਸਿਸ ਹੈਗੇ ਆ? ਵਾਟ ਡੂ ਯੂ ਥਿੰਕ ਅਬਾਊਟ ਇਟ? ਤੁਸੀਂ ਸਾਨੂੰ ਟਿਕਟੋਕ ਦੇ ਉੱਤੇ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਹੋਰ ਕਈ ਥਾਂ ਦੇ ਪ੍ਰੋਗਰਾਮ ਇੱਕੋ ਸਮੇਂ 'ਤੇ ਨਸ਼ਰ ਕੀਤੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਆਪਣਾ ਲਿੰਕਡਇਨ ਹੈ, ਟਵਿੱਟਰ ਹੈ, ਜਿਹੜਾ TV ਚੈਨਲ 'ਤੇ ਚੱਲ ਰਿਹਾ PC24 ਰੀਅਲ ਸਟੇਟ, ਜਾਂ ਫਿਰ ਵੌਇਸ ਆਫ ਰੀਅਲ ਸਟੇਟ ਦੇ ਉੱਤੇ ਤੁਸੀਂ ਸਾਨੂੰ ਦੇਖ ਸਕਦੇ ਹੋ। ਤੁਸੀਂ ਕਿਤੋਂ ਵੀ ਸਾਡੇ ਨਾਲ ਕਮਿਊਨੀਕੇਟ ਕਰ ਸਕਦੇ ਹੋ, ਐਂਡ ਵੀ ਵਿਲ ਬੀ ਹੈਪੀ ਟੂ ਹੈਵ ਯੂਰ ਇੰਟਰੈਕਸ਼ਨ ਇਨ ਦਾ ਪ੍ਰੋਗਰਾਮ। ਅੱਜ ਸਾਡੇ ਨਾਲ ਕਿਸੇ ਨੇ ਨਹੀਂ ਆਉਣਾ, ਅਸੀਂ ਇਕੱਲੇ ਹੀ ਤੁਰੇ ਫਿਰਦੇ ਹਾਂ। ਚੌਹਾਨ ਸਾਹਿਬ ਇਹ ਛੁੱਟੀ ਮਾਰ ਗਏ ਆ, ਅਤੇ ਸਰਬਜੀਤ ਜੀ ਦਾ ਕੋਈ ਪਤਾ ਨਹੀਂ ਗਾ। ਵੈਸੇ ਉਹਨਾਂ ਨੇ ਕਿਹਾ ਤਾਂ ਸੀਗਾ ਕਿ ਮੈਂ ਆਉਣਾ, ਬਟ 10 ਕੁ ਮਿੰਟ ਤੱਕ ਕਹਿੰਦੇ ਅਸੀਂ ਆਵਾਂਗੇ। ਐਨੀਵੇਜ਼, ਸੋ ਜਿਹੜੀਆਂ ਕੈਨੇਡਾ ਦੀ ਸਟਰੋਂਗਰ ਦੈਨ ਐਕਸਪੈਕਟਿਡ ਗਰੋਥ ਜਿਹੜੀ ਆਈ ਹੈ, ਇਹ ਡੈਫੀਨੇਟਲੀ ਇੱਕ ਚੈਲੰਜ ਖੜਾ ਕਰ ਸਕਦੀ ਹੈ ਕਿ ਜਿਹੜੇ ਰੇਟ ਹੈਗੇ ਆ ਉਹ ਉਹਨਾਂ ਦੀ ਟਾਈਮਿੰਗ ਆਫ ਜਾ ਸਕਦੀ। ਇਹ ਵਿਚਾਰ ਅਧੀਨ ਆ, ਇਹ ਡਿਸਕਸ ਕੀਤਾ ਜਾ ਰਿਹਾ ਕਿ ਇਹ ਰੇਟ ਕੱਟ ਹੁਣ ਕਰਨੇ ਚਾਹੀਦੇ ਆ ਕਿ ਨਹੀਂ ਕਰਨੇ ਚਾਹੀਦੇ। ਜਿਵੇਂ BNN ਬਲੂਮਬਰਗ ਨੇ ਮੈਂਸ਼ਨ ਕੀਤਾ ਕਿ ਭਈ ਜਿਹੜਾ ਪੇਸ਼ੈਂਸਲੀ ਜਿਹੜਾ ਚੱਲ ਰਿਹਾ ਬੈਂਕ ਆਫ ਕੈਨੇਡਾ ਕਿ ਹਲੇ ਰੇਟ ਕੱਟ ਨਹੀਂ ਕਰਨੇ, ਕੀ ਇਹ ਉਹਨੂੰ ਸਪੋਰਟ ਕਰਦੀ ਹੈਗਾ। ਇਕਨੋਮਿਕ ਗਰੋਥ ਜਿਹੜੀ ਹੈ ਜਨਵਰੀ ਦੇ ਵਿੱਚ 0.6% ਇਨਕਰੀਜ਼ ਕੀਤੀ ਹੈ, ਅਤੇ ਜਦ ਕਿ ਫੈਬਰਰੀ ਦੇ ਵਿੱਚ 0.4% ਇਨਕਰੀਜ਼ ਕੀਤੀ ਹੈ, ਜਿਹੜੀ ਐਸਟੀਮੇਟ ਕੀਤੇ ਜਾ ਰਹੇ ਆ। ਸੋ ਇਹ ਜਿਵੇਂ ਆਪਾਂ ਗੱਲ ਕੀਤੀ ਹੈ, ਐਜੂਕੇਸ਼ਨ ਸਰਵਿਸ 6% ਇਨਕਰੀਜ਼ ਹੋਈਆਂ ਆਫਟਰ ਕੁਬੈਕ ਸਟ੍ਰਾਈਕ ਜਿਹੜੀ ਆ ਉਹ ਖਤਮ ਹੋਈ ਆ। ਅਤੇ ਜਿਹੜੇ ਹੁਣ ਲੋਕੀ ਇਹ ਸੋਚਣ ਲੱਗ ਗਏ ਆ ਕਿ ਵੀ GDP ਜੇ ਸਟਰੋਂਗ ਜਾ ਰਹੀ ਹੈ ਤਾਂ ਇਹਦਾ ਮਤਲਬ ਕਿ ਇਹਦਾ ਅਸਰ ਕਿੱਥੇ ਪੈਣਾ ਜਾ ਕੇ ਟਾਈਮਿੰਗ ਦੇ ਉੱਤੇ। ਇਕੋਨੋਮਿਸਟ ਜਿਹੜੇ ਆ ਉਹ ਤੁਹਾਨੂੰ ਇੱਕ ਕਾਸ਼ਨ ਦਿੰਦੇ ਆ ਕਿ ਜਿਹੜਾ ਨਾ ਕਿਸੇ ਇੱਕ ਪਰਟੀਕੂਲਰ ਮਹੀਨੇ ਦਾ ਜਾਂ 2 ਮਹੀਨੇ ਦੇ ਸਟਰੋਂਗ ਡਾਟਾ ਉੱਤੇ ਤੁਸੀਂ ਇੰਨਾ ਫੋਕਸ ਨਾ ਕਰਿਆ ਕਰੋ। ਇਹ ਚੱਲਦਾ ਰਹਿੰਦਾ, ਇਹ ਫਲਕਚੁਏਸ਼ਨ ਜਿਹੜੀ ਹੈ ਨਾ, ਜਿਹੜੀ ECG ਹੈਗੀ ਹੈ ਜ਼ਿੰਦਗੀ ਦੀ, ਇਹ ਇੱਦਾਂ ਹੀ ਚੱਲਦੀ ਰਹਿਣੀ ਹੈ। ਫਿਲਹਾਲ ਜਿਹੜੀਆਂ ਮਾਰਕੀਟਾਂ ਨੇ ਉਹ ਐਕਸਪੈਕਟ ਕਰਦੀਆਂ ਨੇ ਕਿ ਜਿਹੜਾ ਫਸਟ ਕੁਆਰਟਰ ਦਾ ਰੇਟ ਕੱਟ ਹੈਗਾ ਉਹ ਐਜ਼ ਅਰਲੀ ਐਜ਼ ਜੂਨ ਮੀਟਿੰਗ 'ਚ ਹੋਵੇਗਾ। ਬੌਂਡ ਮਾਰਕੀਟ ਪ੍ਰਾਈਸਿੰਗ ਫੋਰ ਏ ਜੂਨ ਰੇਟ ਕੱਟ dropped from 70% to 65% following the release of GDP data। ਸੋ ਜਿਹੜਾ ਹੈਲਦੀ ਸਟਾਰਟ ਹੈ 2024 ਦਾ, ਕਹਿੰਦੇ ਬੜਾ ਸਰਪ੍ਰਾਈਜ਼ਿੰਗ ਆ, ਐਕਸਪੈਕਟ ਨਹੀਂ ਸੀ ਕੀਤਾ ਪਰ ਹੋ ਗਿਆ। ਅਸੀਂ ਵੀ ਸੁਣਦੇ ਆ ਰਹੇ ਹਾਂ ਕਿ ਜੀ GDP ਜਿਹੜੀ ਆ ਸੌਗ ਦੀ ਗਰੋਥ ਸੌਫਟ ਹੁੰਦੀ ਜਾ ਰਹੀ ਹੈ, ਪਰ ਹੁਣ ਜਿਹੜੀਆਂ ਗੱਲਾਂ ਅਸੀਂ ਸੁਣ ਰਹੇ ਹਾਂ ਜਾਂ ਪੜ੍ਹ ਰਹੇ ਹਾਂ ਉਹਦੇ ਹਿਸਾਬ ਨਾਲ GDP ਤਾਂ ਬੜੀ ਸਟਰੋਂਗ ਆ, ਇਹਨੇ ਸਾਰਿਆਂ ਨੂੰ ਅਚੰਭਿਤ ਕਰ ਦਿੱਤਾ। ਸੋ ਇਹਦੇ ਨਾਲ ਬੈਂਕ ਆਫ ਕੈਨੇਡਾ ਥੋੜ੍ਹਾ ਜਿਹਾ ਜਿਹੜਾ ਨਾ ਉਹ ਕੀ ਕਹਿੰਦੇ ਆ, ਜਿਹਨੂੰ ਕਹਿੰਦੇ ਆ ਨਾ ਕਿ ਰੈਸਟਲੈਸ ਹੋ ਜਾਂਦਾ, ਉੱਦਾਂ ਦਾ ਹੋ ਜਾਂਦਾ ਕਿ ਭਾਈ ਹੁਣ ਇਨਫਲੇਸ਼ਨ ਦਾ ਕੀ ਹੋਏਗਾ। ਜਿਹੜੀ ਜੂਨ ਰੇਟ ਕੱਟ ਦੀ ਜਿਹੜੀ ਸੋਚ ਹੈਗੀ ਆ ਉਹ ਆਉਣ ਵਾਲੀ ਜਿਹੜੀ ਇਨਫਲੇਸ਼ਨ ਰਿਪੋਰਟ 'ਤੇ ਡਿਪੈਂਡ ਕਰਦੀ ਹੈ। ਪਰ ਜੇ ਇਹ ਸਟਰੈਂਥ ਇਨ ਐਕਟੀਵਿਟੀ ਇਜ਼ ਕਲੋਜ਼ ਟੂ ਰੈਪਲੀਕੇਟਿਡ ਇਨਟੂ Q2,
Bank of Canada will see much less urgency to rate cut anytime sooner. ਇਹ ਤੁਸੀਂ ਹੁਣ ਇਹਦਾ ਮਤਲਬ ਇਹ ਹੈ ਕਿ ਜ਼ਰੂਰੀ ਨਹੀਂ ਗਾ ਕਿ ਰੇਟ ਕੱਟ ਜਿਹੜੇ ਆ ਜਿੱਦਾਂ ਤੁਸੀਂ ਐਕਸਪੈਕਟ ਕਰਦੇ ਹੋ ਉੱਦਾਂ ਹੋ ਜਾਣ। ਇੱਕ ਕਿਰਪਾਨ ਤੁਹਾਡੇ ਸਿਰ ਦੇ ਉੱਤੇ ਟੰਗ ਦਿੱਤੀ ਉਹਨਾਂ ਨੇ ਕਿ ਭਾਈ ਹੋ ਸਕਦਾ ਕਿ ਜੂਨ 'ਚ ਅਸੀਂ ਨਾ ਵੀ ਕਰੀ। ਮੈਂ ਫਿਰ ਉਹਨਾਂ ਲੋਕਾਂ ਲਈ ਗੁਜ਼ਾਰਿਸ਼ ਕਰਨੀ ਚਾਹੂੰਗਾ ਜਿਹੜੇ ਕਹਿੰਦੇ ਆ ਕਿ ਰੇਟ ਬਹੁਤ ਵੱਧ ਜਾਣੇ ਮਕਾਨਾਂ ਦੇ। ਟਾਈਮ ਟੂ ਸੈਲ ਇਜ਼ ਟੂਡੇ। ਹਾਲੇ ਵੀ ਟਾਈਮ ਆ। ਜਿਹੜੇ ਲੋਕੀ ਕਹਿੰਦੇ ਕਿ ਅਸੀਂ ਅੱਗੇ ਜਾ ਕੇ ਵੇਚਣੇ, ਜਦੋਂ ਸਾਰੇ ਬੰਦੇ ਵੇਚਣਗੇ then it's going to inundate the market with so many listings and then competition among sellers is going to increase manifold. ਸੋ ਇਕੋਨੋਮਿਸਟ ਜਿਹੜੀ ਕੌਸ਼ਨ ਕਰਦੇ ਆ ਉਹ ਕਹਿੰਦੇ ਪਏ ਇੰਨਾ ਜ਼ਿਆਦਾ ਡਾਟਾ ਨਾ ਪੜਿਆ ਕਰੋ। ਸੋ ਇੱਕ ਇਕੋਨੋਮਿਸਟ ਹੈਗੇ ਜੀ ਟੀਡੀ ਇਕੋਨੋਮਿਸਟ ਜਿਹੜੇ ਹੈਗੇ ਆ ਉਹ ਕਹਿੰਦੇ ਰੋਬਸਟ ਗਰੋਥ ਜਿਹੜੀ ਆ ਉਹ ਇੱਕ ਡਿਫਿਕਲਟ ਚੈਲੰਜ ਪੇਸ਼ ਕਰਦੀ ਆ ਬੈਂਕ ਆਫ ਕੈਨੇਡਾ ਵਾਸਤੇ। ਪਿਛਲੇ 2 ਮਹੀਨਿਆਂ ਜਿਹੜੀ ਬੈਂਕਾਂ ਦੇ ਕੋਲ ਐਵੀਡੈਂਸ ਜਾ ਰਿਹਾ ਉਹ ਬੜੇ ਸਟਰੋਂਗ ਆ। ਜਿਹੜੀ ਇਨਫਲੇਸ਼ਨ ਹੈਗੀ ਆ ਉਹ ਕੋਆਪਰੇਟ ਕਰ ਰਹੀ ਆ। ਪਰ ਜਿਹੜਾ GDP ਦਾ ਡੇਟਾ ਇੰਨਾ ਸਟਰੋਂਗ ਆਇਆ, ਜਿਵੇਂ ਕੱਲ੍ਹ ਦਾ ਡੇਟਾ ਆਇਆ, ਉਹਨੇ ਉਹਨਾਂ ਦੀਆਂ ਅੱਡੀਆਂ ਜਿਹੜੀਆਂ ਉਹ ਚੁਕਾਈ ਰੱਖਣੀਆਂ। ਮਾਰਕੀਟ ਪ੍ਰਾਈਸਿੰਗ ਜਿਹੜੀ ਹੈਗੀ ਆ ਇਜ਼ ਸਟਿਲ ਹੋਪਫੁਲ ਆਫ ਏ ਫਸਟ ਇੰਟਰਸਟ ਰੇਟ ਕੱਟ ਹੈਪਨਿੰਗ ਇਨ ਜੂਨ। ਹਾਲੇ ਕਿ ਹੋ ਸਕਦਾ ਕਿ ਜੁਲਾਈ ਕੱਟ ਜ਼ਿਆਦਾ ਸੰਭਵ ਹੋ ਜਾਵੇ, ਕਿ ਜੂਨ 'ਚ ਨਾ ਹੋਵੇ ਜੁਲਾਈ 'ਚ ਹੋ ਜਾਵੇ। ਸੋ ਇਹ ਹੁਣ ਟੌਮ ਐਂਡ ਜੈਰੀ ਦੀ ਨਾ ਰੇਸ ਲੱਗੀ ਹੋਈ ਹੈ ਕਿ ਕਿਹੜੀ ਚੀਜ਼ ਕਿੱਥੇ ਡਿੱਗਣੀ ਹੈ। ਇਟਸ ਜਸਟ ਅ ਮੈਟਰ ਆਫ ਟਾਈਮ। ਸੋ ਪਾਪੂਲੇਸ਼ਨ ਗਰੋਥ ਜਿਹੜੀ ਹੈਗੀ ਆ ਉਹ ਕਹਿੰਦੇ ਆ ਜੀ ਮਾਸਕ ਵੀਅਰ GDP ਪਰ ਕੈਪੀਟਲ। ਇੱਕ ਰੈਂਡਲ ਬਰਟਲੈਟ ਨੇ ਜੀ, ਸੀਨੀਅਰ ਡਾਇਰੈਕਟਰ ਆਫ ਕੈਨੇਡੀਅਨ ਇਕੋਨੋਮਿਕਸ ਐਟ ਡੈਜਾਰਡਿਨ, ਉਹ ਕਹਿੰਦੇ ਆ ਜੀ ਬੈਂਕ ਆਫ ਕੈਨੇਡਾ ਜਿਹੜਾ ਉਹ ਰੀਅਲ GDP ਰੀਡਿੰਗ ਜਿਹੜੀ ਜਨਵਰੀ ਦੀ ਹੈਗੀ ਆ ਉਹਦੇ ਵਿੱਚ ਜ਼ਰੂਰ ਉਹਦੀ ਘੋਖ ਕਰੇਗਾ ਚੰਗੇ ਤਰੀਕੇ ਨਾਲ, ਡਿਊ ਟੂ ਦਾ ਓਵਰਸਾਈਜ਼ਡ ਇੰਪੈਕਟ ਆਫ ਦਾ ਰੀਬਾਊਂਡ ਇਨ ਐਜੂਕੇਸ਼ਨਲ ਸਰਵਿਸ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸਟਰੋਂਗ ਪਾਪੂਲੇਸ਼ਨ ਗਰੋਥ ਹੋਈ ਆ ਫਿਊਲਡ ਬਾਈ ਇੰਟਰਨੈਸ਼ਨਲ ਮਾਈਗ੍ਰੇਸ਼ਨ and a sharp increase in the admission of non-permanent resident has also masked weakness seen in real GDP growth per capita. ਜਿਹੜੀ ਵੀਕਨੈਸ ਆ ਉਹਨੂੰ ਮਾਸਕ ਕੀਤਾ ਗਿਆ। ਐਕਚੁਅਲੀ ਵੀਕਨੈਸ ਹੈਗੀ ਆ ਪਰ ਲੱਗਦੀ ਨਹੀਂ, ਦਿਖਦੀ ਨਹੀਂ, ਲੁਕੀ ਹੋਈ ਆ। ਇਹਨੇ ਆਪਣਾ ਜਿਹੜਾ ਨਾ ਰੰਗ ਬਦਲਿਆ, ਸੂਰਤ ਹਾਲ ਬਦਲੀ ਹੋਈ ਆ। ਉਹ ਇਹ ਵੀ ਕਹਿੰਦੇ ਅੱਗੇ ਜਾ ਕੇ ਕਿ ਜਿਹੜੀ ਫੈਡਰਲ ਗੌਰਮੈਂਟ ਦੀ ਰੀਸੈਂਟ ਅਨਾਊਂਸਮੈਂਟ ਹੈਗੀ ਆ ਕਿ ਇਹ ਨਾਨ ਪਰਮਾਨੈਂਟ ਰੈਜ਼ੀਡੈਂਟ ਐਡਮਿਸ਼ਨ ਨੂੰ 5% ਆਫ ਟੋਟਲ ਪਾਪੂਲੇਸ਼ਨ 'ਤੇ ਲੈ ਕੇ ਆਏਗਾ, ਜਿਹੜੀ ਕਿ ਫਿਲਹਾਲ 6.2% ਦੇ ਉੱਤੇ ਹੈਗੀ ਆ। ਉਹ ਵੀ ਜਿਹੜੀ ਇੱਕ ਟੇਲ ਵਿੰਡ ਹੈਗੀ ਆ ਜਿਹੜੀ ਨੂੰ ਤਾਂ ਚੱਕ ਰਹੀ ਹੈ ਇਨਫਲੇਸ਼ਨ ਨੂੰ ਜਾਂ GDP ਨੂੰ, ਉਹਨੂੰ ਇਹ ਥੱਲੇ ਲਾਉਣ ਦੀ ਕੋਸ਼ਿਸ਼ ਕਰੇਗਾ। ਸੋ ਬੈਂਕ ਤੋਂ ਉਮੀਦ ਕੀਤੀ ਜਾ ਰਹੀ ਹੈ, ਬੈਂਕ ਦਾ ਭਾਵ ਹੈ ਬੈਂਕ ਆਫ ਕੈਨੇਡਾ, ਕਿ ਭਾਈ ਇਹ ਇੰਟਰਸਟ ਰੇਟ ਜਿਹੜਾ ਜੂਨ ਦੇ ਵਿੱਚ ਬੰਦੇ ਦਾ ਪੁੱਤ ਬਣ ਕੇ ਘਟਾ ਦੇਗਾ। ਨਹੀਂ ਤਾਂ ਲੋਕਾਂ ਦੀ ਜਿਹੜੀ ਹੈ ਨਾ ਅੱਗੇ ਤਰਾਹੀ ਮਚੀ ਹੋਈ ਹੈ ਤੇ ਹੋਰ ਪਤਾ ਨਹੀਂ ਕਿੱਥੇ ਤੱਕ ਇਹਨਾਂ ਨੇ ਲੋਕਾਂ ਨੂੰ ਤੰਗ ਕਰਨਾ ਜਾ ਕੇ। ਅਹਿਮਦ ਸਾਹਿਬ ਸਾਡੇ ਨਾਲ ਜੁੜੇ ਹੋਏ ਜੀ। ਅਹਿਮਦ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਰੋਡਕਾਸਟ ਜੁੜਨ ਦਾ। ਕੋਈ ਤੁਹਾਡਾ ਮੌਰਗੇਜ ਸੰਬੰਧੀ ਜਾਂ ਰੀਅਲ ਅਸਟੇਟ ਸੰਬੰਧੀ ਸਵਾਲ ਹੋਵੇ ਬੇਫਿਕਰ ਹੋ ਕੇ ਸਾਨੂੰ ਤੁਸੀਂ ਪੁੱਛ ਸਕਦੇ ਹੋ, ਟਾਈਪ ਕਰ ਦਿਓ ਐਂਡ ਵੀ ਵਿਲ ਲੁੱਕ ਇਨਟੂ ਦੈਟ ਐਂਡ ਅਸੀਂ ਉਹਦਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਰ ਤੁਹਾਡੇ ਵਕਤ ਦੇਣ ਦਾ ਬਹੁਤ ਬਹੁਤ ਸ਼ੁਕਰੀਆ। ਸਿਮਿਲਰ ਰਿਪੋਰਟ ਜਿਹੜੀ ਹੈਗੀ ਆ ਉਹ RBC ਨੇ ਵੀ ਦਿੱਤੀ ਹੈ, ਕਿਉਂਕਿ ਇਹ ਡੇਟਾ ਇੱਕੋ ਹੈ, ਥੋੜ੍ਹੀ ਬਹੁਤੀ 19-21 ਦਾ ਫਰਕ ਹੋ ਸਕਦਾ। ਸੋ ਜਿਹੜੀ ਉਹਨਾਂ ਨੇ ਹੈਡਿੰਗ ਦਿੱਤੀ ਹੈ ਕਿ ਐਂਡ ਆਫ ਕੁਬੈਕ ਪਬਲਿਕ ਸੈਕਟਰ ਸਟ੍ਰਾਈਕ ਬੂਸਟ ਕੈਨੇਡੀਅਨ GDP ਇਨ ਜਨਵਰੀ, ਉਹਨਾਂ ਦੀ ਕੈਚ ਲਾਈਨ ਹੈਗੀ ਆ। ਸੋ ਕਹਿੰਦੇ ਜੀ ਐਡਵਾਂਸ ਐਸਟੀਮੇਟ ਫਰੋਮ ਸਟੈਟਿਸਟਿਕਸ ਕੈਨੇਡਾ ਵਾਜ਼ ਫੋਰ ਅਨਦਰ ਲਾਰਜ 0.4% rise in February, with the gain being broad-based. These estimates have been highly revision prone but still suggests considerable upside risk to our tracking of plus 0.3% quarter over quarter annualized increase in Q1. Bottom line ਉਹ ਇਹ ਕਹਿੰਦੇ ਆ ਕਿ Canadian GDP readings over
early 2024 have been substantially stronger than expected, although partially driven by one-off factors such as the ending of Quebec teachers' strike that are unlikely to sustain growth in the coming months. Nonetheless, another solid advance monthly reading for February would leave the quarterly GDP tracking at above 3% annualized, higher than our current tracking of plus 0.3%. So RBC ਕਹਿੰਦੀ ਹੈ ਕਿ we have learned to take the advance estimates with a grain of salt as they have been highly revision prone ਕਿ ਇਹ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਇਹਨਾਂ ਨੇ ਸੈਕਿੰਡ ਕੁਆਰਟਰ ਦੀ ਵੀ GDP ਪਿਛਲੇ ਸਾਲ ਪੋਜ਼ਿਟਿਵ ਕਰ ਦਿੱਤੀ, ਕਹਿੰਦੇ ਨਹੀਂ ਜੀ ਪੋਜ਼ਿਟਿਵ ਹੈ, ਨੈਗੇਟਿਵ ਨਹੀਂ ਹੈਗੀ, ਜਿਸ ਕਰਕੇ ਰਿਸੈਸ਼ਨ ਟੈਕਨੀਕਲ ਲੈਂਗੁਏਜ ਨਹੀਂ ਐਗਜ਼ਿਸਟ ਕੀਤਾ। ਪਰ ਅਦਰ ਦੈਨ ਦੈਟ ਅਸੀਂ ਤਾਂ ਹਾਲੇ ਵੀ ਜਿਹੜਾ ਫੀਲ ਕਰ ਰਹੇ ਹਾਂ ਰਿਸੈਸ਼ਨ ਨੂੰ, ਕਿਉਂਕਿ ਲੋਕੀ ਹਾਲੇ ਵੀ ਦੁਖੀ ਆ, ਪਰੇਸ਼ਾਨ ਹੈ ਕਿ ਮਾਰਕੀਟ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ। ਠੀਕ ਹੈ, ਤੁਸੀਂ ਦੇਖ ਰਹੇ ਹੋ PC24 RATV ਤੇ ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਸਾਡਾ ਪ੍ਰੋਗਰਾਮ ਮੰਡੇ ਟੂ ਸੈਟਰਡੇ 6:30 ਤੋਂ 7:30 ਬ੍ਰੌਡਕਾਸਟ ਕੀਤਾ ਜਾਂਦਾ। ਜੇ ਤੁਸੀਂ ਸਾਡੇ ਪ੍ਰੋਗਰਾਮ ਵਿੱਚ ਕੋਈ ਸ਼ਿਰਕਤ ਕਰਨੀ ਚਾਹੁੰਦੇ ਹੋ, ਆਪਣੇ ਕੋਈ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ 'ਤੇ ਇਨਵਾਈਟ ਕਰਕੇ ਬੜੀ ਖੁਸ਼ੀ ਮਹਿਸੂਸ ਕਰਾਂਗੇ। ਤੁਸੀਂ ਸਾਨੂੰ ਕੋਈ ਟੈਕਸਟ ਮੈਸੇਜ ਜਾਂ WhatsApp ਮੈਸੇਜ ਭੇਜ ਸਕਦੇ ਹੋ। ਸਾਡਾ ਫੋਨ ਨੰਬਰ ਜਿਹੜਾ ਸਕਰੀਨ ਦੇ ਉੱਤੇ ਲਗਾਤਾਰ ਦਿਖਦਾ ਹੀ ਰਹਿੰਦਾ। ਜਸਟ ਸੈਂਡ ਯੂਰ ਮੈਸੇਜ ਐਂਡ ਆਈ ਵੁੱਡ ਬੀ ਦੇਅਰ ਟੂ ਹੈਵ ਯੂ ਇਨ ਦਾ ਬ੍ਰੌਡਕਾਸਟ। ਸੋ ਹੁਣ ਦੇਖਣਾ ਇਹ ਹੈ ਕਿ ਜਿਹੜੀ ਇਹ ਗੇਨ ਹੋਏ ਹੈ, ਇਹਦੇ ਨਾਲ ਬੈਂਕ ਆਫ ਕੈਨੇਡਾ ਕੀ ਕਰਦਾ। ਵਿਲ ਇਟ ਚੇਂਜ ਦ ਟਾਈਮਿੰਗ ਆਫ ਰੇਟ ਕੱਟ ਜਿਹੜੀ ਕਿ ਜੂਨ ਦੇ ਵਿੱਚ ਐਕਸਪੈਕਟ ਕੀਤੀ ਜਾ ਰਹੀ ਹੈ ਜਾਂ ਨਹੀਂ। ਸੋ ਇਹ ਟਾਈਮ ਹੀ ਦੱਸੂਗਾ ਜੀ। ਇਸ ਤੋਂ ਅੱਗੇ ਅਸੀਂ ਜਾਣ ਤੋਂ ਪਹਿਲਾਂ ਤੁਹਾਡੇ ਨਾਲ ਅੱਜ ਦੀ ਜਿਹੜੀ ਹਾਊਸਿੰਗ ਮਾਰਕੀਟ ਆ ਉਹਦਾ ਥੋੜ੍ਹਾ ਜਿਹੀ ਤੁਹਾਡੇ ਨਾਲ ਉਹਦੇ ਨਾਲ ਬਿਆਨ ਕਰ ਲਈਏ ਕਿ ਉਹ ਤਕਰੀਬਨ 6 ਵਜੇ ਤੋਂ ਲੈ ਕੇ ਪਿੱਛੇ 24 ਘੰਟਿਆਂ 'ਚ ਜਿਹੜੇ ਆ ਦੋ ਮੇਜਰ MLS ਸਿਸਟਮ ਹੈਗੇ ਆ ਉਹ ਕਿੱਦਾਂ ਉਹਨੂੰ ਮੈਂਸ਼ਨ ਕਰਦੇ ਆ। ਅਸੀਂ ਇਹ ਡੇਟਾ ਸ਼ੋਅ ਕਰਨ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ, ਜਿਹੜੀ ਅਸੀਂ ਸਕਰੀਨ 'ਤੇ ਲਗਾ ਦਿੱਤੀ ਹੈ ਕਿ ਜਿਹੜਾ ਵੀ ਡੇਟਾ ਅਸੀਂ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਦੇ ਹਾਂ, ਜੋ ਵੀ ਡੇਟਾ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਹ ਅਸੀਂ ਬੜੇ ਹੀ ਰਿਲਾਇਬਲ ਸੋਰਸਿਸ ਤੋਂ ਪ੍ਰੋਡਿਊਸ ਕਰਦੇ ਹਾਂ। ਬਟ ਅਨਫੋਰਚੂਨੇਟਲੀ ਅਸੀਂ ਉਹਨਾਂ ਦੀ ਗਰੰਟੀ ਜਾਂ ਵਾਰੰਟੀ ਲੈਣ ਦੇ ਨਹੀਂ ਹੈਗੇ ਵਿਚਾਰ 'ਚ ਕਿ ਅਸੀਂ ਤੁਹਾਨੂੰ ਕਹੀਏ ਕਿ 100% ਟਰੂ ਹੈ ਜੀ। ਕੈਨ ਨਾਟ ਸੇ ਦੈਟ ਥਰਡ ਪਾਰਟੀ ਡੇਟਾ, ਪਰ ਇੰਨਾ ਜ਼ਰੂਰ ਹੈ ਕਿ ਇਹ ਬਹੁਤ ਹੀ ਐਕੂਰੇਟ ਡੇਟਾ ਹੈਗਾ ਐਜ਼ ਪਰ ਆਵਰ ਅੰਡਰਸਟੈਂਡਿੰਗ। ਪਰ ਤੁਸੀਂ ਜਦੋਂ ਕੋਈ ਡਿਸੀਜ਼ਨ ਲੈਣਾ ਤੇ ਬਹਿ ਕੇ ਕਿਸੇ ਪ੍ਰੋਫੈਸ਼ਨਲ ਦੇ ਨਾਲ 1-on-1 ਡਿਸਕਸ ਕਰਕੇ ਫਿਰ ਹੀ ਆਪਣਾ ਡਿਸੀਜ਼ਨ ਬਣਾਇਓ। ਇੱਦਾਂ ਨਾ ਮਤਲਬ ਕਿ ਪਾਲ ਚੀਮਾ ਨੇ ਕਿਹਾ ਸੀਗਾ ਤੇ ਹੁਣ ਉਹ ਗੱਲ ਹੋਈ ਨਹੀਂ ਤੇ ਉਹਦੇ ਪਿੱਛੇ ਚੱਲ ਜਾਈਏ। ਸੋ ਸਾਡਾ ਜਿਹੜਾ ਚੈਨਲ ਹੈ ਕਿਸੇ ਵੀ ਡੇਟਾ ਦੀ ਐਕੂਰੇਸੀ ਦੀ ਕੋਈ ਗਰੰਟੀ ਜਾਂ ਵਾਰੰਟੀ ਨਹੀਂ ਦਿੰਦਾ, ਨਾ ਹੀ ਅਸੀਂ ਕਿਸੇ ਵੀ ਜਿਹੜੇ ਸਾਡੇ ਪ੍ਰੋਗਰਾਮ 'ਚ ਗੈਸਟ ਆਉਂਦੇ ਆ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਹੁੰਦੀ ਹੈ ਉਹਨੂੰ ਐਂਡੋਰਸ ਕਰਦੇ ਆ। ਜੋ ਸਟੇਟਮੈਂਟ ਦਿੰਦੇ ਆ ਉਹ ਉਹਨਾਂ ਦੀਆਂ ਆਪਣੇ ਸਟੇਟਮੈਂਟ ਆ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੋਈ ਨੌਲੇਜ ਨਹੀਂ। ਸੋ ਅਸੀਂ ਗੱਲ ਕਰਾਂਗੇ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ ਵੱਲੋਂ ਕਿ ਅੱਜ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਹੋਇਆ। ਪਿਛਲੇ 24 ਘੰਟਿਆਂ ਦੇ ਵਿੱਚ ਨਵੀਆਂ ਲਿਸਟਿੰਗਾਂ ਆਈਆਂ ਜੀ 1027। ਜੇ ਮੈਂ ਤੁਹਾਨੂੰ ਦੱਸਿਆ ਨਾ ਜੀ, ਲਿਸਟਿੰਗਾਂ ਦੀ ਤਾਦਾਦ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ, ਦਿਨੋਂ ਦਿਨ ਜਿਹੜੇ ਆ ਵੱਧ ਰਹੇ ਹੁੰਦੇ ਜਾ ਰਹੇ ਆ। ਜਿਹੜੇ ਲੋਕੀ ਕਹਿੰਦੇ ਜੀ ਅਸੀਂ ਮਕਾਨ ਵੇਚਾਂਗੇ ਸਪਰਿੰਗ ਦੇ ਵਿੱਚ ਜਾਂ ਸਮਰ ਦੇ ਵਿੱਚ, ਉਹਨਾਂ ਨੂੰ ਇਹ ਸਮਝ ਲੈਣਾ ਬੜਾ ਜ਼ਰੂਰੀ ਹੈ ਕਿ ਉਹ ਬਹੁਤ ਹੀ ਜ਼ਿਆਦਾ ਜਿਹੜੇ ਕਲਾਇੰਟਸ ਹੈਗੇ ਆ ਮਾਰਕੀਟ ਦੇ ਵਿੱਚ, ਸੈਲਰਸ ਹੈਗੇ ਆ, ਉਹਨਾਂ ਦੇ ਨਾਲ ਕੰਪੀਟ ਕਰਨਗੇ। ਜਦ ਕਿ ਅਸੀਂ ਤੁਹਾਨੂੰ ਹਮੇਸ਼ਾ ਹੀ ਸਲਾਹ ਦਿੰਦੇ ਹਾਂ ਕਿ ਵੀ ਕੰਪੀਟੀਸ਼ਨ ਤੋਂ ਬਚਣਾ ਤਾਂ ਤੁਹਾਨੂੰ ਥੋੜ੍ਹਾ ਜਿਹਾ ਪ੍ਰਾਇਰ ਐਕਸ਼ਨ ਲੈਣਾ ਪੈਣਾ। ਪ੍ਰਾਇਰ ਐਕਸ਼ਨ ਦਾ ਮਤਲਬ ਹੈ ਕਿ ਤੁਸੀਂ ਐਜ਼ ਸੂਨ ਐਜ਼ ਪੋਸੀਬਲ ਉਹ 'ਤੇ ਤੁਸੀਂ ਛਾਲ ਮਾਰਨ ਦੀ ਕੋਸ਼ਿਸ਼ ਕਰੋ। 24 ਆਵਰ ਦਾ ਡੇਟਾ ਜਿਹੜਾ ਤੁਹਾਡੇ ਨਾਲ ਅਸੀਂ ਟੋਰਾਂਟੋ ਰੀਜਨਲ ਰਿਸਟ ਬੋਰਡ ਦਾ ਇਸ ਵਕਤ ਤੁਹਾਡੇ ਅੱਗੇ ਪੇਸ਼ ਕੀਤਾ ਹੋਇਆ। 108 ਮਕਾਨਾਂ ਦੀਆਂ ਕੀਮਤਾਂ 'ਚ ਉਛਾਲ ਆਇਆ, ਜਦਕਿ 63 ਦੀਆਂ ਕੀਮਤਾਂ 'ਚ ਗਿਰਾਵਟ ਆਈ। 169 ਪਲੱਸ 17 ਇਹ ਤੁਹਾਡੇ ਹੋ ਗਏ ਜੀ ਕੋਈ 186।
ਮਕਾਨ ਜਿਹੜੇ ਆ ਉਹ ਕੰਡੀਸ਼ਨਲੀ ਸੈੱਲ ਹੋਏ ਆ। 361 ਫਰਮ ਸੋਲਡ ਹੋ ਗਿਆ, ਕੋਈ ਕੰਡੀਸ਼ਨ ਨਹੀਂ ਇਹਨਾਂ ਦੇ ਉੱਤੇ ਹੈਗੀ। 36 ਮਕਾਨਾਂ ਦੀਆਂ ਲਿਸਟਿੰਗਾਂ ਸਸਪੈਂਡ ਕਰ ਦਿੱਤੀਆਂ ਗਈਆਂ, ਮਤਲਬ ਲਿਸਟਿੰਗ ਤਾਂ ਐਗਜ਼ਿਸਟ ਕਰਦੀ ਹੈ ਪਰ ਤੁਸੀਂ ਦੇਖ ਨਹੀਂ ਸਕਦੇ, ਕੋਈ ਵੀ ਵਜ੍ਹਾ ਹੋ ਸਕਦੀ ਹੈ। 13 ਮਕਾਨ ਜਿਹੜੇ ਆ ਉਹ ਐਕਸਪਾਇਰ ਹੋ ਚੁੱਕੇ ਨੇ। ਇਹ ਹੈਗਾ ਜੀ ਟੋਰਾਂਟੋ ਰੀਜਨਲ ਰਜਿਸਟਰ ਬੋਰਡ ਦਾ ਜਿਹੜਾ MLS ਸਿਸਟਮ, ਜਿਹਨੂੰ ਮਲਟੀਪਲ ਲਿਸਟਿੰਗ ਸਰਵਿਸਿਜ਼ ਕਹਿੰਦੇ ਆ, ਉਹਦਾ ਡੇਟਾ। ਅਗਲਾ ਡੇਟਾ ਜਿਹੜਾ ਤੁਹਾਡੇ ਅੱਗੇ ਅਸੀਂ ਲੈ ਕੇ ਆਉਣ ਲੱਗੇ ਆ, ਉਹ ਲੈ ਕੇ ਆਉਣ ਲੱਗੇ ਆ ਇਨਫੋਰਮੇਸ਼ਨ ਟੈਕਨੀਕਲ ਸਿਸਟਮਸ ਆਫ ontario। ਇਹਦੇ ਉੱਤੇ ਕੋਈ 19 ਕੁ ਬੋਰਡਾਂ ਦਾ ਡੇਟਾ ਜਿਹੜਾ ਉਹ ਸ਼ੇਅਰ ਹੁੰਦਾ। ਨਵੀਆਂ ਲਿਸਟਿੰਗਾਂ 544 ਤੇ ਉਸ ਤੋਂ ਇਲਾਵਾ 40 ਲਿਸਟਿੰਗਾਂ ਹੋਰ ਵੀ ਮਾਰਕੀਟ 'ਚ ਆਈਆਂ ਨੇ, ਜਿਹੜੀਆਂ ਕਿ ਜਾਂ ਤਾਂ ਕੈਂਸਲ ਹੋ ਗਈਆਂ ਸੀਗੀਆਂ, ਜਾਂ ਸਸਪੈਂਡ ਸੀਗੀਆਂ, ਜਾਂ ਵਿਕ ਗਈਆਂ ਸੀਗੀਆਂ ਪਰ ਨਹੀਂ ਕਲੋਜ਼ ਹੋ ਸਕੀਆਂ। ਦੇ ਹੈਵ ਕਮ ਬੈਕ। ਉਹ ਜਿਹੜਾ ਡੇਟਾ ਹੈਗਾ ਉਹ 40 ਦਾ ਡੇਟਾ ਹੈਗਾ। ਸੋ ਬੇਸਿਕਲੀ 584 ਲਿਸਟਿੰਗ ਅੱਜ ਦੀਆਂ ਮਾਰਕੀਟ ਦੇ ਵਿੱਚ ਖੜੀਆਂ ਆ ਕੇ। 169 ਜਿਹੜੇ ਆ ਉਹ ਕੰਡੀਸ਼ਨਲੀ ਮਕਾਨ ਸੈੱਲ ਹੋਏ ਆ। ਫਾਈਨੈਂਸ ਕੰਡੀਸ਼ਨ, ਇੰਸਪੈਕਸ਼ਨ ਕੰਡੀਸ਼ਨ, ਇੰਸ਼ੋਰੈਂਸ ਅਵੇਲੇਬਿਲਿਟੀ ਜਾਂ ਸੀਵਰੇਜ ਦੀ ਗਾਰੰਟੀ ਜਾਂ ਵਾਰੰਟੀ, ਕਈ ਕੰਡੀਸ਼ਨਾਂ ਆਉਂਦੀਆਂ ਜਿਹੜੀਆਂ ਕਿ ਪਾਈਆਂ ਜਾਂਦੀਆਂ ਆਫਰ ਦੇ ਵਿੱਚ ਬੇਸਡ ਔਨ ਕੰਡੀਸ਼ਨ ਆਫ ਦਾ ਪ੍ਰਾਪਰਟੀ। 259 ਮਕਾਨ ਜਿਹੜੇ ਆ ਉਹ ਪੱਕੇ ਤੌਰ ਤੇ ਵਿਕ ਚੁੱਕੇ। 645 ਮਕਾਨ ਜਿਹੜੇ ਆ ਉਹ ਵਕੀਲਾਂ ਨੇ ਕਲੋਜ਼ ਕਰਾ ਦਿੱਤੇ ਆ, ਚਾਬੀਆਂ ਤੇ ਪੈਸੇ ਦਾ ਆਦਾਨ ਪ੍ਰਦਾਨ ਹੋ ਚੁੱਕਾ। 99 ਮਕਾਨਾਂ ਦੇ ਕੀਮਤਾਂ 'ਚ ਗਿਰਾਵਟ ਆਈ ਹੈ, ਜਦਕਿ 22 ਦੀਆਂ ਕੀਮਤਾਂ 'ਚ ਉਛਾਲ ਦੇਖਣ 'ਚ ਆਇਆ। ਉਸ ਤੋਂ ਇਲਾਵਾ 13 ਲਿਸਟਿੰਗਾਂ ਜਿਹੜੀਆਂ ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ। MLS ਤੇ ਬੋਲਦੀਆਂ ਪਰ ਤੁਸੀਂ ਦੇਖ ਨਹੀਂ ਸਕਦੇ ਜਾ ਕੇ ਉਹਨਾਂ ਨੂੰ। ਤੇ 22 ਲਿਸਟਿੰਗਾਂ ਜਿਹੜੀਆਂ ਨੇ ਉਹ ਆਪਣੀ ਮਿਆਦ ਪੂਰੀ ਕਰਕੇ ਮਾਰਕੀਟ 'ਚੋਂ ਬਾਹਰ ਨਿਕਲ ਚੁੱਕੀਆਂ ਨੇ। 125 ਮਕਾਨ ਜਿਹੜੇ ਹੈਗੇ ਉਹ ਕੈਂਸਲ ਕਰ ਦਿੱਤੇ ਗਏ ਲਿਸਟਿੰਗ ਉਹਨਾਂ ਦੀਆਂ, ਮਤਲਬ ਕਿ ਉਹ ਲਿਸਟਿੰਗਾਂ ਜਿਹੜੀਆਂ ਟਰਮੀਨੇਟ ਕਰ ਦਿੱਤੀਆਂ ਗਈਆਂ। ਦੋਜ਼ ਆਰ ਨੋਟ ਅਵੇਲੇਬਲ ਫॉर ਸੇਲ ਐਨੀ ਮੋਰ। ਸਾਡੇ ਨਾਲ ਸਰਬਜੀਤ ਕੌਰ ਲੁੱਦੜ ਜਿਹੜੇ ਜੁੜ ਚੁੱਕੇ ਆ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਤੋਂ, ਤੇ ਅਸੀਂ ਉਹਨਾਂ ਨੂੰ ਬੜੀ ਜਲਦੀ ਆਪਣੇ ਨਾਲ ਜੋੜਾਂਗੇ। ਤੇ ਇਸ ਤੋਂ ਪਹਿਲਾਂ ਕਿਸੇ ਨੂੰ ਲੈ ਕੇ ਥੋੜ੍ਹਾ ਜਿਹਾ ਆਪਣੀ ਜਿਹੜੀ ਭਾਫ ਜੀ ਕੱਢ ਲਈਏ ਡਾਟਾ ਬਾਰੇ। ਜਿਹੜੀ ਤੁਸੀਂ ਜਾਣਕਾਰੀ ਸਾਡੇ ਤੋਂ ਲੈਣੀ ਹੋ, ਮੈਂ ਇੱਕ ਵਾਰ ਤੁਹਾਨੂੰ ਫਿਰ ਦੱਸਦਾ, ਅਸੀਂ ਬਹੁਤ ਹੀ ਚੁਣਿਆ ਹੋਇਆ ਡਾਟਾ ਤੁਹਾਡਾ ਅੱਗੇ ਪੇਸ਼ ਕਰਦੇ ਹਾਂ, ਪਰ ਅਸੀਂ ਉਹਨੂੰ ਗਾਰੰਟੀ ਨਹੀਂ ਦੇ ਸਕਦੇ ਕਿ ਡਾਟਾ ਵੀ 100% ਕਰੈਕਟ ਹੈਗਾ। ਇਹ ਸਾਡੀ ਜਿਹੜੀ ਹੈ ਨਾ ਜੁਰਿਸਡਿਕਸ਼ਨ ਤੋਂ ਬਾਹਰ ਚਲੀ ਜਾਂਦੀ ਗੱਲ, ਕਿਉਂਕਿ ਅਸੀਂ ਡਾਟਾ ਪ੍ਰਪੇਅਰ ਨਹੀਂ ਕਰਦੇ। ਇਸ ਕਰਕੇ ਤੁਹਾਨੂੰ ਅਸੀਂ ਦਰਖਾਸਤ ਇਹ ਕਰਦੇ ਹਾਂ ਕਿ ਜੇ ਤੁਸੀਂ ਕਦੇ ਕਿਸੇ ਡਾਟਾ ਉੱਤੇ ਜਾਣਕਾਰੀ ਹੋਰ ਲੈਣੀ ਆ ਤਾਂ ਮੈਨੂੰ ਕਾਲ ਕਰ ਲਿਓ 6473332273 ਦੇ ਉੱਤੇ। ਇੱਕ ਤੇ ਇੱਕ ਦੋ ਪ੍ਰੋਜੈਕਟ ਜਿਹੜੇ ਆ ਉਹ ਰਿਲੀਜ਼ ਹੋਣ ਜਾ ਰਹੇ ਆ। ਪਹਿਲਾਂ ਰਿਲੀਜ਼ ਹੋਇਆ ਸੀ ਜੀ ਇਹ ਤੁਹਾਡਾ ਹੈਮਿਲਟਨ ਦੇ ਵਿੱਚ। ਹੈਮਿਲਟਨ 'ਚ ਪ੍ਰੋਜੈਕਟ ਰਿਲੀਜ਼ ਹੋਇਆ ਸੀਗਾ ਪਿਛਲੇ ਹਫਤੇ, ਤੇ ਜਦੋਂ ਮੈਂ ਉੱਥੇ ਗਿਆ ਤੇ ਸਾਰੇ ਦਾ ਸਾਰਾ ਪ੍ਰੋਜੈਕਟ ਜਿਹੜਾ ਵਿਦਿਨ ਮੇਰਾ ਖਿਆਲ ਘੰਟੇ ਡੇਢ ਘੰਟੇ 'ਚ ਸੋਲਡ ਆਊਟ ਹੋ ਚੁੱਕਾ ਸੀਗਾ, ਕਿਉਂਕਿ ਹਰ ਇੱਕ ਲੋਟ ਦੇ ਉੱਤੇ ਉਹਨਾਂ ਨੇ ਰੈੱਡ ਡਾਟ ਚਿਪਕਾ ਦਿੱਤਾ ਸੀ। ਹੁਣ ਇੱਕ ਹੋਰ ਜਿਹੜਾ ਉਹ ਬੰਡਲ ਆਫ ਲੋਟਸ ਰਿਲੀਜ਼ ਕਰਨ ਜਾ ਰਹੇ ਆ ਐਸ ਸੈਟਰਡੇ ਨੂੰ, ਠੀਕ ਹੈ ਜੀ। ਕੈਸ਼ੇ ਹੋਮਸ ਹੈ ਜੀ, CACHET ਹੋਮਸ ਹੈਗੇ ਆ, ਪੋਰਟ ਹੋਪ ਕਮਿਊਨਿਟੀ ਆ, ਉੱਥੇ ਇਹ ਰਿਲੀਜ਼ ਕਰਨ ਜਾ ਰਹੇ ਆ ਆਪਣੇ ਮਕਾਨ ਜਿਹੜੇ ਆ 33-36 ਫੁੱਟ ਦੇ ਹੈਗੇ, ਚੰਗੇ ਲੋਟ ਆ। 3 ਐਲੀਵੇਸ਼ਨਾਂ ਨੇ ਮੋਸਟ ਆਫ ਦਾ ਯੂਨਿਟ ਦੇ ਵਿੱਚ, A, B and C। C ਜਿਹੜੀ ਆ, B ਜਿਹੜੀ ਆ ਉਹ ਬ੍ਰਿਕ ਆ, A ਜਿਹੜੀ ਆ ਉਹਦੇ 'ਚ ਵਾਈਨਲ ਸਾਈਡਿੰਗ ਹੈਗੀ ਆ, ਤੇ ਜਿਹੜੀ C ਹੈਗੀ ਥੋੜ੍ਹਾ ਜਿਹਾ ਉਹਨਾਂ ਨੇ ਸਟੋਨ ਲਾ ਕੇ ਥੋੜ੍ਹਾ ਜਿਹਾ ਹੋਰ ਉਹਨੂੰ ਬਿਊਟੀਫੁਲ ਕਰ ਦਿੱਤਾ। ਪ੍ਰਾਈਜ਼ ਥੋੜ੍ਹਾ ਬਹੁਤਾ ਫਰਕ ਹੈਗਾ। 270 ਡੇਜ਼ ਦੇ ਆਸ-ਪਾਸ ਤੁਸੀਂ ਉਹਨਾਂ ਨੂੰ 20% ਡਾਊਨ ਪੇਮੈਂਟ ਕਰਨੀ ਹੈ। ਪਹਿਲੀ ਜਿਹੜੀ ਤੁਹਾਡੀ ਪੇਮੈਂਟ ਹੈਗੀ ਆ ਉਹ 10,000 ਜਾਣੀ ਹੈ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਤੁਹਾਡੇ ਤੋਂ ਉਹਨਾਂ ਨੇ ਪੈਸੇ ਜਿਹੜੇ ਆ ਲੈ ਲੈਣੇ, ਤਕਰੀਬਨ 20% ਦੇ ਆਸ-ਪਾਸ। ਤੇ ਇੱਕ ਪ੍ਰੋਜੈਕਟ ਇਹਨਾਂ ਦਾ ਲਾਂਚ ਹੋਣ ਜਾ ਰਿਹਾ ਵੁੱਡ ਸਟਾਕ ਦੇ ਵਿੱਚ, ਇਹ ਵੀ ਕੈਸ਼ੇ ਹੋਮ ਵਾਲਿਆਂ ਦਾ। ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ, ਡਿਟੇਲ ਤੁਹਾਨੂੰ ਜੇ ਚਾਹੀਦੀ ਹੈ ਅਸੀਂ ਤੁਹਾਡੇ ਨਾਲ ਡਿਟੇਲ ਜਿਹੜੀ ਸਾਂਝੀ ਕਰਕੇ ਬੜੇ ਖੁਸ਼ ਹੋਵਾਂਗੇ। 6473332273 ਦੇ ਉੱਤੇ ਸਾਨੂੰ ਰੀਚ ਆਊਟ ਕਰ ਸਕਦੇ ਹੋ। ਇਹ ਪ੍ਰੋਜੈਕਟ ਜਿਹੜੇ ਆ ਤਕਰੀਬਨ $1 ਮਿਲੀਅਨ ਦੇ ਆਸ-ਪਾਸ ਦੇ ਹੋਮਸ ਹੈਗੇ ਆ। ਕਹਿੰਦੇ ਤਾਂ ਹੈਗੇ 889 ਓਨਵਰਡਸ, ਪਰ ਗੱਲ ਇਹ ਹੈ ਕਿ ਜਿਹੜੇ ਲੋਅਰ ਪ੍ਰਾਈਜ਼ ਵਾਲੇ ਆ ਉਹ ਬਹੁਤ ਥੋੜ੍ਹੇ ਹੁੰਦੇ ਆ। ਕਹਿ ਲਓ ਕਿ ਇੱਕ ਸ਼ਹਿਦ ਦੀ ਬੂੰਦ ਆ ਜਿੱਥੇ ਮੱਖੀਆਂ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਜੇ ਜਾਈਏ ਤਾਂ ਫਿਰ ਤੁਹਾਨੂੰ ਉੱਥੇ 9 ਲੱਖ 9.5 ਲੱਖ ਮਿਲੀਅਨ 11-12 ਲੱਖ ਦੇ ਆਸ-ਪਾਸ ਹੀ ਪਲਾਟ ਮਿਲਦੇ ਆ, ਯੂਨਿਟਸ ਮਿਲਦੇ ਆ। ਤੁਹਾਨੂੰ ਕੋਈ ਚਾਹੀਦੀ ਡਿਟੇਲ ਮੇਰੇ ਨਾਲ ਗੱਲ ਕਰ ਲਿਓ। ਆਈ ਵੁੱਡ ਹੈਵ
some information that I can share. ਸਾਡੇ ਕੋਲ ਫਲੋਰ ਪਲਾਨ ਨਹੀਂ ਹੈ। ਫਲੋਰ ਪਲਾਨ ਇਹ ਕੰਪਨੀ ਰਿਲੀਜ਼ ਨਹੀਂ ਕਰਦੀ। ਫਲੋਰ ਪਲਾਨ ਤੁਹਾਨੂੰ ਉੱਥੇ ਜਾ ਕੇ ਦੇਖਣੇ ਪੈਣੇ ਆ। $10,000 ਦਾ ਚੈੱਕ ਤੁਸੀਂ ਬਣਾ ਕੇ ਮੈਨੂੰ ਕਾਲ ਕਰ ਲਿਓ ਐਂਡ ਆਈ ਕੈਨ ਟੇਕ ਯੂ ਦੇਅਰ ਐਂਡ ਗਿਵ ਯੂ ਦਾ ਪ੍ਰੈਜੈਂਟੇਸ਼ਨ ਐਟ ਦਾ ਸਾਈਟ। 6473332273। ਮੇਰੇ ਕੋਲ ਐਕਚੁਅਲੀ ਇਹਨਾਂ ਦੀਆਂ ਕੁਛ ਵੀਡੀਓਜ਼ ਵੀ ਸੀਗੀਆਂ, ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਆਈ ਵਿਲ ਸ਼ੇਅਰ ਦਾ ਪਲੇਸ ਡਿਊਰਿੰਗ ਦਾ ਪ੍ਰੋਗਰਾਮ ਸਮਵੇਅਰ। ਤੋ ਹੁਣ ਅਸੀਂ ਸਰਬਜੀਤ ਕੌਰ ਜੀ ਨੂੰ ਆਪਣੇ ਪ੍ਰੋਗਰਾਮ ਜੁੜਨਾ ਚਾਹਾਂਗੇ, ਸਾਡਾ ਇੰਤਜ਼ਾਰ ਕਰ ਰਹੇ ਹੈ ਅਤੇ ਲਿਆਉਣਾ ਸਵਾਗਤ ਕਰੀਏ। ਦੇਖੀਏ ਅੱਜ ਸਾਡੇ ਨਾਲ ਕੀ ਗੱਲਾਂ ਕਰਨੀਆਂ ਚਾਹੁੰਦੇ ਹੋ। ਪਤਾ ਨਹੀਂ ਲੱਗਦਾ ਕਿ ਸਾਡਾ ਇੱਕ ਜਿਹੜਾ ਸਿਸਟਮ ਹੈ ਕੀ ਬੋਲਣਾ। ਸ਼ੁਕਰ ਸਰਬਜੀਤ ਜੀ, ਵੈਲਕਮ ਟੂ ਦਾ ਸ਼ੋ। ਥੈਂਕ ਯੂ ਪਾਲ ਜੀ, ਇਟਸ ਆਲਵੇਜ਼ ਨਾਈਸ ਟੂ ਬੀ ਹੇਅਰ। ਤੁਸੀਂ ਸਾਡੇ ਨਾਲ ਜੁੜੇ ਹੋ ਅੱਜ। ਤੁਹਾਡੇ ਲਈ ਮੈਨੂੰ ਪਤਾ ਅੱਜ ਤੁਹਾਡਾ ਛੁੱਟੀ ਦਾ ਦਿਨ ਸੀਗਾ, ਪਰ ਤੁਸੀਂ ਫਿਰ ਵੀ ਸਾਡੇ ਨਾਲ ਜੁੜ ਗਏ। ਹੁਣ ਸਾਡਾ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਣਾ। ਕੈਚਿੰਗ ਅਪ ਆਲ ਦ ਮਿਸਿੰਗ ਡੇਜ਼। ਸੇਂਟ ਕੈਥਰੀਨ ਦੇ ਵਿੱਚ ਇੱਕ ਲੜਕੇ ਨੇ ਆਪਣੇ ਮਾਂ ਪਿਓ ਨੂੰ ਮਾਰ ਦਿੱਤਾ ਜੀ, ਅਤੇ ਹੁਣ ਪਤਾ ਨਹੀਂ ਲੋਕਾਂ ਨੂੰ ਇਹੋ ਜਿਹਾ ਕੀ ਜਨੂੰਨ ਉਖੜਦਾ ਕਿ ਜਿਨ੍ਹਾਂ ਨੇ ਜੰਮਿਆ ਪਲਿਆ ਉਹਨਾਂ ਨੂੰ ਹੀ ਉਹ ਮਤਲਬ ਕਤਲ ਕਰਨ 'ਤੇ ਆ ਜਾਂਦੇ ਆ। ਦਿਸ ਇਜ਼ ਲਾਈਕ ਕਹਿੰਦੇ ਨੇ ਕਿ ਤੁਸੀਂ ਇਹਨੂੰ ਕਈ ਵਾਰੀ ਯੂ ਕੈਨਟ ਗੋ ਟੂ ਦਾ ਡੈਪਥ ਆਫ ਦੀਜ਼ ਮੈਟਰ। ਏਡੇ ਅਜੀਬੋ ਗਰੀਬ ਮਸਲੇ ਹੈਗੇ ਜੀ ਪਾਲ ਜੀ। ਉੱਥੇ ਕਈ ਵਾਰੀ ਜਿੱਥੇ ਕਹਿੰਦੇ ਨਾ ਇਨਸਾਨ ਹਾਰ ਜਾਂਦਾ, ਸੋ ਇਹੋ ਜਿਹੀਆਂ ਚੀਜ਼ਾਂ ਤੇ ਆ ਕੇ ਇਨਸਾਨ ਦੀ ਜਿਹੜੀ ਦਿਮਾਗ ਹੈ ਜਾਂ ਉਹਦੀ ਉਹ ਹਾਰ ਜਾਂਦਾ ਹੈ ਵੀ ਹਾਊ ਕੁਡ ਦਿਸ ਹੈਪਨ। ਤੁਸੀਂ ਗੱਲ ਬਿਲਕੁਲ, ਇਟਸ ਜਸਟ ਲਾਈਕ ਸੈਡ ਸਿਨੈਰੀਓ ਫॉर ਹਿਊਮੈਨਿਟੀ ਦੈਟ ਸਮਝ ਨਹੀਂ ਆਉਂਦਾ, ਬਿਲਕੁਲ ਨਹੀਂ ਸਮਝ ਆਉਂਦਾ ਕਿ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਪਾਲਿਆ ਪੋਸਿਆ ਵੱਡਾ ਕੀਤਾ ਅਤੇ ਅਚਾਨਕ ਤੁਸੀਂ ਉਹਨਾਂ ਦੇ ਜਿਹੜੇ ਆ ਉਹ ਦੁਸ਼ਮਣ ਕਿੱਦਾਂ ਬਣ ਸਕਦੇ ਹੋ। ਤੁਸੀਂ ਉਹਨਾਂ ਨੂੰ ਕਿੱਦਾਂ ਮਤਲਬ ਇੱਦਾਂ ਕਤਲ ਕਰ ਸਕਦੇ ਹੋ। ਦਿਸ ਡਜ਼ਨਟ ਮੇਕ ਐਨੀ ਸੈਂਸ ਟੂ ਮੀ। ਸੋ ਪਰ ਇਹ ਹੈ ਕਿ ਜਿਹੜੀ ਵਾਈਸ ਵਰਸਾ ਪਾਲ ਜੀ ਹੈ ਜੀ, ਵਾਈਸ ਵਰਸਾ ਸਮਟਾਈਮਸ ਵੀ ਡੂ ਹੀਅਰ ਦ ਨਿਊਜ਼ ਵੀ ਪੇਰੈਂਟਸ ਨੇ ਜਾਂ ਸਿਬਲਿੰਗਸ ਨੇ ਆਪਸ 'ਚ ਕਰ ਦਿੱਤਾ ਇੱਕ ਦੂਸਰੇ ਨੂੰ। ਇਟਸ ਜਸਟ ਲਾਈਕ ਜੇ ਦੇਖਿਆ ਜਾਵੇ ਤੁਸੀਂ ਡੇਟਾ ਹਾਂਜੀ ਹਾਂਜੀ ਹੈ ਨਾ, ਜੇ ਤੁਸੀਂ ਦੇਖੋ ਤੇ ਜਿਹੜੇ ਮੋਸਟ ਕ੍ਰਾਈਮਸ ਜਿਹੜੇ ਹੁੰਦੇ ਨੇ ਉਹ ਦੇ ਆਰ ਕਮਿਟਡ ਬਾਏ ਸਮਵਨ ਕਲੋਜ਼ ਟੂ ਯੂ ਟੂ ਸਮਵਨ ਕਲੋਜ਼ ਟੂ ਦੈਮ। ਜੀ ਬਿਲਕੁਲ, ਸਮਵਨ ਵੈਰੀ ਕਲੋਜ਼ ਟੂ ਯੂ ਐਕਚੁਅਲੀ। ਇਹ ਬੜੀ ਅਜੀਬੋ ਗਰੀਬ ਗੱਲ ਆ ਜੀ। ਮੈਂ ਕਹਿੰਦਾ ਪਰਮਾਤਮਾ ਲੋਕਾਂ ਨੂੰ ਸਦਬੁੱਧੀ ਦੇਵੇ, ਕਿਉਂਕਿ ਇਹ ਭ੍ਰਿਸ਼ਟ ਦਿਮਾਗਾਂ ਦੀਆਂ ਗੱਲਾਂ ਨੇ ਜੀ। ਜੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ ਹੌਸਲਾ ਪਰਾਂ ਹਟ ਜਾਓ, ਜਸਟ ਵਾਕ ਅਵੇ। ਕਿਸੇ ਨੂੰ ਮਾਰ ਦੇਣਾ ਉਹ ਕੋਈ ਲੌਜੀਕਲ ਲੱਗਦਾ ਨਹੀਂ ਗਾ ਪਹਿਲੋਂ। ਐਕਚੁਅਲੀ ਮੇਰੀ ਸੋਚ ਆ, ਗਲਤ ਵੀ ਹੋ ਸਕਦੀ ਹੈ। I used to think, Paul ji, ki walking away is a sign of you being coward, right? That you are coward, you are scared, right? And that shows weakness. I used to think. No, not that. In any case, this is what when when you're young, when you're 16, 17, 18, 20 years old, you think unless and until you answer back and this and that, it shows that you're weak. But as you grow, as you learn, I understand walking away is actually the most courageous act that you can do. Yeah. That's it takes a lot of courage. It takes a lot of courage. ਇਹ ਸੌਖਾ ਕੰਮ ਨਹੀਂ ਗਾ to walk away. ਹਾਂ, ਕਿ ਤੁਸੀਂ ਮਤਲਬ ਦੇਖੋ ਨਾ, ਬਗੈਰ ਕਿਸੇ ਗੱਲ ਦੇ ਤੁਸੀਂ ਬੰਦਾ ਮਾਰ ਦਿਓ, ਠੀਕ ਹੈ। ਤੂੰ ਨਹੀਂ ਬਣਦੀ, ਉਹਨੂੰ ਕਿਹਾ ਬਾਪੂ ਮੇਰੀ ਤੇਰੇ ਨਾਲ ਨਹੀਂ ਬਣਦੀ, ਤੂੰ ਆਪਣੇ ਰਸਤੇ ਮੈਂ ਆਪਣੇ ਰਸਤੇ, ਗੱਲ ਖਤਮ ਹੋਈ। ਤੁਸੀਂ ਵੀ ਆਪਣੇ ਨਿਕਲ ਗਏ, ਉਹ ਵੀ ਆਪਣੇ ਨਿਕਲ ਗਿਆ, ਤੇ ਕਲੇਸ਼ ਕਿਸ ਚੀਜ਼ ਦਾ ਹੈਗਾ। ਬਟ ਐਨੀਵੇ ਜੀ, ਅਸੀਂ ਆਹ ਜਿਹੜਾ ਪ੍ਰੋਜੈਕਟ ਦੀ ਗੱਲ ਕੀਤੀ ਸੀ, ਮੇਰੇ ਕੋਲ ਕੁਛ ਤਸਵੀਰਾਂ ਮੇਰੇ ਕੋਲ ਅਵੇਲੇਬਲ ਹੋ ਗਈਆਂ। ਮੈਂ ਕੁਇਕਲੀ ਉਹ ਸਾਂਝੇ ਕਰਨੀ ਚਾਹੂੰਗਾ। ਸਰਬਜੀਤ ਜੀ, ਮੈਨੂੰ 1 ਸੈਕਿੰਡ ਦਾ ਟਾਈਮ ਦਿਓ। ਸੋ ਇਹ ਜਿਹੜੀ ਇਨਫੋਰਮੇਸ਼ਨ ਹੈਗੀ ਆ ਪ੍ਰੋਜੈਕਟ ਦੀ, ਜਿਹੜੀ ਤੁਹਾਡੇ ਨਾਲ ਹੁਣੇ ਗੱਲ ਕੀਤੀ ਹੈ, ਇਹ ਅਸੀਂ ਉੱਥੇ ਗਏ ਸੀ ਅਤੇ ਅਸੀਂ ਆਪਣਾ ਡਰੋਨ ਜਿਹੜਾ ਨਾ ਹਵਾ 'ਚ ਉਡਾਇਆ ਉੱਥੇ ਜਾ ਕੇ। ਅਤੇ ਡਰੋਨ ਜਦੋਂ ਉੱਡਿਆ ਅਤੇ ਉਹਨੇ ਸਾਨੂੰ ਆ ਸਾਰੀਆਂ ਤਸਵੀਰਾਂ ਖਿੱਚ ਕੇ ਦਿੱਤੀਆਂ। ਇਹ ਤੁਸੀਂ ਦੇਖ ਰਹੇ ਹੋ ਕਿ ਇਹ ਸਾਹਮਣੇ ਪਲੇਨ ਖੜ੍ਹਾ ਜੀ ਆ, ਦੇਖੋ ਪਲੇਨ ਖੜ੍ਹਾ ਦੇਖੋ ਸਾਹਮਣੇ। ਇਹ ਏਅਰਪੋਰਟ ਦਾ ਏਰੀਆ, ਪਰ ਏਅਰਪੋਰਟ ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਏਅਰਪੋਰਟ ਕਿੱਥੇ ਆ, ਤਾਂ ਉਹ ਕਹਿੰਦਾ ਜੀ ਕੋਈ 7-8 ਕਿਲੋਮੀਟਰ ਟੂ ਦਾ ਈਸਟ ਸਾਈਡ ਆ। ਇਹ ਤਾਂ ਇਹਨਾਂ ਦਾ ਹੈਂਗਰ ਆ ਜਿੱਥੇ ਪਲੇਨ ਜਿਹੜੇ ਖੜ੍ਹੇ ਹੋਏ ਆ। ਸੋ ਦੈਟ ਵਾਜ਼ ਕੁਆਇਟ ਅੰਡਰਸਟੈਂਡੇਬਲ।
ਆ ਜਿਹੜਾ ਏਰੀਆ ਅਸੀਂ ਉਹਦੇ ਕੁਝ ਸ਼ਾਰਟਸ ਲਿੱਤੇ ਆ ਕਿ ਇਹ ਪ੍ਰੋਜੈਕਟ ਐਗਜ਼ਿਸਟ ਕਿੱਥੇ ਕਰਦਾ। ਕੈਸ਼ੇ ਹੋਮ ਦਾ ਪੋਰਟ ਹੋਪ ਇਹਦਾ ਏਰੀਆ ਦਾ ਨਾਮ ਆ। ਇਹ ਸਾਹਮਣੇ ਮਿਊਜ਼ੀਅਮ ਹੈ ਜੀ, ਜਿਹੜਾ ਜਿੱਥੇ ਜਹਾਜ਼ ਖੜਾ ਦਿਖਦਾ ਨਾ ਜੀ, ਇਹ ਮਿਊਜ਼ੀਅਮ ਆ। ਏਅਰ ਫੋਰਸ ਵਾਲਿਆਂ ਦਾ ਮਿਊਜ਼ੀਅਮ, ਮੈਨੂੰ ਨਾਂ ਭੁੱਲ ਗਿਆ ਕੀ ਇਹਦਾ ਨਾਮ ਹੈ, ਪਰ ਮੈਨੂੰ ਇੰਨਾ ਪਤਾ ਕਿ ਲੋਕ ਇੱਥੇ ਜਾ ਕੇ ਦੇਖਦੇ ਆ ਕਿ ਕਿਸ ਦਾ ਫੇਮਸ ਹੈਗਾ। ਸੋ ਆਹ ਜਿਹੜੀ ਹੈਗੀ ਆ ਉਹਨਾਂ ਦਾ ਵੱਡਾ ਸਾਰਾ ਬੈਨਰ ਉਹਨਾਂ ਲਾਇਆ ਤਾਂ ਕਿ ਤੁਸੀਂ ਉਹਨਾਂ ਕੋਲ ਜਾਓ ਅਤੇ ਪ੍ਰੋਪਰਟੀ ਖਰੀਦੋ। ਅਤੇ ਆਹ ਕੁਛ ਅਸੀਂ ਆਪਣੀ ਕਲਾਕਾਰੀ ਕੀਤੀ ਉੱਥੇ ਜਾ ਕੇ ਸਕਰੀਨ ਦੇ ਉੱਤੇ। ਸੋ ਏਅਰਪੋਰਟ ਰੋਡ ਦੇ ਉੱਤੇ ਹੀ ਹੈ ਇਹ ਪ੍ਰੋਜੈਕਟ, ਬਿਲਕੁਲ ਇਟ ਇਜ਼ ਨੋਟ ਫਾਰ। ਹੁਣ ਆਹ ਦੇਖੋ, ਆ ਮਿਊਜ਼ੀਅਮ ਹੈ ਜੀ, ਆ ਗੱਡੀ ਤਾਂ ਨੂੰ ਜਾਣ ਰਹੀ ਹੈ, ਪਰ ਏਅਰਪੋਰਟ ਉਹ ਕਹਿੰਦੇ ਆ ਕਿ 7-8 ਕਿਲੋਮੀਟਰ ਈਸਟ ਸਾਈਡ 'ਤੇ ਹੈ। ਮੈਂ ਉਹਨੂੰ ਪੁੱਛਿਆ ਸੀਗਾ ਕਿ ਇੱਥੇ ਏਅਰਵੇਜ਼ ਦਾ ਕਿੰਨਾ ਕੁ ਰੋਲਾ ਰੱਪਾ ਹੈਗਾ, ਕਿੰਨੇ ਕੁ ਫਲਾਈਟਾਂ ਲੰਘਦੀਆਂ। ਦੇ ਕੁਡਨਟ ਆਨਸਰ ਮਾਈ ਕੁਐਸਚਨ, ਕਿ ਉਹ ਕਹਿੰਦੇ ਪਤਾ ਨਹੀਂ ਕਿੰਨੇ ਕੁ ਲੰਘਦੀ। ਉਹ ਆਪ ਦੇਖਣੇ ਪੈਣੇ ਆ ਕਿ ਕਿਉਂਕਿ ਇਹ ਵੀ ਇੱਕ ਇੰਪੋਰਟੈਂਟ ਕ੍ਰਾਈਟੇਰੀਆ ਹੋ ਸਕਦਾ ਜਿਹੜੇ ਬੰਦੇ ਮਕਾਨ ਖਰੀਦਦੇ ਆ ਕਿ ਉੱਥੇ ਜਿਹੜਾ ਆਹ ਕੁਛ ਨੇਬਰਹੁੱਡ ਬਣੇ ਹੋਏ ਆ ਉੱਥੇ, ਇਹ ਕਿਸੇ ਹੋਰ ਡਿਵੈਲਪਰ ਦੇ ਆ। ਸੋ ਇਹ ਤੁਸੀਂ ਦੇਖੋ ਕਿ ਚੰਗੇ ਹੈਗੇ ਆ। ਇਹ ਮਾਊਂਟ ਹੋਪ, ਸੋਰੀ ਮੈਂ ਪੋਰਟ ਹੋਪ ਕਹੀ ਆ ਨਾ, ਇਹ ਮੂਵ ਇਨ ਰੈਡੀ ਟਾਊਨ ਹੋਮਸ ਹੈਗੇ ਆ ਜਿਹੜੇ ਕਿ 7 ਲੱਖ ਤੋਂ ਸ਼ੁਰੂ ਹੋਏ ਆ। ਫੋਨ ਨੰਬਰ ਇਹਨਾਂ ਦਾ ਹੈਗਾ, ਪਰ ਤੁਸੀਂ ਇਹਨੂੰ ਕਾਲ ਨਾ ਕਰਿਓ ਕਿਉਂਕਿ ਇਹ ਫਿਲਹਾਲ ਜਿਹੜੇ ਆ ਬ੍ਰੋਕਰਸ ਦੇ ਨਾਲ ਹੀ ਕੰਮ ਕਰ ਰਹੇ ਆ। ਤੁਸੀਂ ਕਾਲ ਕਰ ਲਓ ਜੇ ਕਰਨੀ ਹੈ, ਪਰ ਰਿਜ਼ਲਟ ਕੋਈ ਆਹ ਚੀਮਾ ਸਕਦਾ, ਆਪ ਗੱਡੀ 'ਚ ਬੈਠੇ ਜਾ ਰਹੇ। ਸੋ ਉਸ ਤੋਂ ਬਾਅਦ ਆਹ ਕੁਛ ਏਰੀਆ ਅਸੀਂ ਸ਼ੂਟ ਕੀਤਾ ਸੀਗਾ ਉੱਥੇ, ਜਿਹੜੇ ਕਿ ਇੱਥੇ ਮਕਾਨ ਆਲਰੇਡੀ ਬਣੇ ਹੋਏ ਆ। ਸੋ ਨੇਬਰਹੁੱਡ ਕਿੱਦਾਂ ਚੱਲ ਰਿਹਾ, ਇਹ ਸਾਡੇ ਡਰੋਨ ਦੀ ਕਲਾਕਾਰੀ ਹੈ। ਇਹ ਜਿਹੜੇ ਦੇਖੋ ਇੱਥੇ ਜ਼ਮੀਨਾਂ ਬੜੀਆਂ ਖਾਲੀ ਪਈਆਂ ਅਤੇ ਇੱਥੇ ਹੁਣ ਧੜਾ ਧੜ ਜਿਹੜੇ ਆ ਮਕਾਨ ਬਣਨੇ ਸ਼ੁਰੂ ਹੋ ਜਾਣੇ। ਸੋ ਤੁਸੀਂ ਇਹਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਫੀਲ ਫਰੀ ਟੂ ਸ਼ਾਊਟ ਐਟ ਗਿਵ ਮੀ ਅ ਸ਼ਾਊਟ। ਸਾਹਮਣੇ ਜਿਹੜਾ ਉਹ ਯੂ ਹਾਲ ਵਾਲਿਆਂ ਦਾ ਵੇਅਰ ਹਾਊਸ ਹੈ ਜੀ, ਬੜਾ ਵੱਡਾ। ਅਤੇ ਇੱਧਰ ਤੁਹਾਨੂੰ ਦਾ ਜਿਹੜਾ ਬਰਾਊਨ ਜੀ ਦਿਖ ਰਿਹਾ ਪਲੇਨ ਵਰਗਾ, ਇਹ ਜਿਵੇਂ ਐਰੋਪਲੇਨ ਨਹੀਂ ਹੁੰਦਾ ਉੱਦਾਂ ਦਾ। ਅਤੇ ਇਹ ਮਿਊਜ਼ੀਅਮ ਹੈ ਜੀ, ਅਤੇ ਇਹਦੇ ਪਰਲੇ ਪਾਸੇ ਪ੍ਰਾਈਵੇਟ ਹੈਂਗਰ ਆ, ਪਰ ਏਅਰਪੋਰਟ ਨਹੀਂ ਗਾ। ਦਿਸ ਇਜ਼ ਵਾਟ ਆਈ ਅੰਡਰਸਟੈਂਡ। ਸੋ ਯੂ ਆਰ ਵੈਰੀ ਪ੍ਰੋਟੈਕਟਿਡ ਫਰੋਮ ਨੋਇਜ਼ ਸੋ ਫਾਰ। ਬਾਕੀ ਗੱਲ ਇਹ ਹੈ ਕਿ ਜਹਾਜ਼ ਕਿੱਥੇ ਨਹੀਂ ਹੈਗੇ, ਅਸੀਂ ਬਣਾਏ, ਹੁਣ ਅਸੀਂ ਉਹਨਾਂ ਤੋਂ ਭੱਜਦੇ ਫਿਰਦੇ ਹਾਂ। ਟ੍ਰੇਨਾਂ ਵੀ ਅਸੀਂ ਬਣਾਈਆਂ, ਹੁਣ ਅਸੀਂ ਰੇਲ ਟਰੈਕ ਦੇ ਨੇੜੇ ਮਕਾਨ ਲੈਣ ਨੂੰ ਤਿਆਰ ਨਹੀਂ ਗਏ। ਜਹਾਜ਼ ਅਸੀਂ ਬਣਾਏ, ਹੁਣ ਅਸੀਂ ਕਹਿੰਦੇ ਜਹਾਜ਼ ਦੇ ਥੱਲੇ ਨਹੀਂ ਲੰਘ ਦੇਣਾ। ਸੋ ਬਿਊਟੀਫੁਲ ਹੋਮਸ ਬਣੇ ਹੋਏ ਆ ਜੀ। ਫਿਲਹਾਲ ਸੁਣਿਆ ਕਿ ਬਿਲਡਰ ਚੰਗਾ ਜੀ, ਚੰਗੀ ਇਹਨਾਂ ਦੀ ਕੰਸਟਰਕਸ਼ਨ ਹੈਗੀ ਆ। ਸੋ ਅਵੇਲੇਬਿਲਿਟੀ ਹੈਗੀ ਆ, ਇਹਨਾਂ ਦੀ ਐਲੀਵੇਸ਼ਨ ਬੜੀ ਸੋਹਣੀ ਆ, ਲੁੱਕ ਬੜੀ ਸੋਹਣੀ ਆ, ਇਹਨਾਂ ਨੇ ਸਪੇਸ ਵਗੈਰਾ ਬੜੀਆਂ ਚੰਗੀਆਂ ਦਿੱਤੀਆਂ ਹੋਈਆਂ। ਸੋ ਐਵਰੀਥਿੰਗ ਇਜ਼ ਹੇਅਰ। ਸੋ ਅਸੀਂ ਜਦੋਂ ਸਰਬਜੀਤ ਨੂੰ ਲੈ ਕੇ ਆਵਾਂਗੇ ਬਰੋਡਕਾਸਟ ਦੇ ਵਿੱਚ ਵਾਪਸ, ਅਸੀਂ ਉਹਨੂੰ ਪੁੱਛਣਾ ਕਿ ਸਾਨੂੰ ਨੰਬਰ ਦਿਓ ਕਿ ਸਾਡੀ ਜਿਹੜੀ ਸ਼ੂਟਿੰਗ ਹੈਗੀ ਆ ਉਹਦੇ ਕਿੰਨੇ ਨੰਬਰ ਮਿਲਣੇ ਸਾਨੂੰ 10 'ਚੋਂ। ਦੇਖਦੇ ਹਾਂ ਕਿੱਥੇ ਸਾਨੂੰ ਗ੍ਰੇਡ ਕਰਦੇ ਹੋ। ਇਹ ਵੀ ਮਾਸਟਰ ਬੜੇ ਤਿੱਖੇ ਆ ਜੀ, ਟੀਚਰ ਸੀਗੇ ਪਿੱਛੇ ਇੰਡੀਆ ਦੇ ਵਿੱਚ, ਅਤੇ ਟੀਚਰ ਤੁਹਾਨੂੰ ਪਤਾ ਕਿੱਦਾਂ ਗ੍ਰੇਡ ਦਿੰਦੇ ਆ, ਲਾਲ ਕਾਗਜ਼ ਜ਼ਿਆਦਾ ਕਰਦੇ ਆ। ਸੋ ਐਨੀਵੇਜ਼ ਜੀ, ਆਹ ਸਾਰੀ ਦੇਖੋ ਕਿੰਨੇ ਇੱਥੇ ਮਕਾਨ ਬਣੇ ਆ, ਵਸੋਂ ਇੱਥੇ ਆਲਰੇਡੀ ਹੈਗੀ ਆ, ਡਿਵੈਲਪਮੈਂਟ ਜਾ ਰਹੀ ਆ। ਕੋਈ ਇਹ ਨਹੀਂ ਗਾ ਕਿ ਤੁਸੀਂ ਅਣਜਾਣ ਜਾਂ ਫੋਰੈਸਟ ਦੇ ਵਿੱਚ ਜਾ ਕੇ ਜਗ੍ਹਾ ਲੈ ਰਹੇ ਹੋ। ਅਸੀਂ ਜਲਦੀ ਹੀ ਤੁਹਾਡੇ ਨਾਲ ਵੁੱਡ ਸਟਾਕ ਦਾ ਪ੍ਰੋਜੈਕਟ ਵੀ ਸਾਂਝਾ ਕਰਾਂਗੇ ਜੇ ਤੁਸੀਂ ਇੱਥੇ ਕਰਾਉਣੇ ਆ। ਇਹ ਜਿਹੜੇ ਤੁਹਾਨੂੰ ਅਗਲੇ ਸਾਲ ਮਿਲਣਗੇ 2026 ਦੇ ਵਿੱਚ ਜਿਹੜੇ ਬਣ ਰਹੇ ਆ। ਸੋ 10,000 ਦਾ ਚੈੱਕ ਲੈ ਕੇ ਮੈਨੂੰ ਤੁਸੀਂ ਕਾਲ ਕਰ ਲਿਓ। ਆ ਦੇਖੋ ਸਾਰਾ ਭਰਿਆ ਪਿਆ ਇਲਾਕਾ। ਸੋ ਜਿੱਥੇ ਇਸ ਜਗ੍ਹਾ ਹੈਗੀ ਆ ਉੱਥੇ ਇਹ ਤਿਆਰ ਕੀਤੇ ਜਾ ਰਹੇ ਆ। ਸੋ ਮੇਰੇ ਹਿਸਾਬ ਨਾਲ ਆਈ ਗਿਵ ਯੂ ਗੁੱਡ ਵਿਊ। ਸੋ ਦਿਸ ਇਜ਼ ਇਹ ਉਹਨਾਂ ਦਾ ਜਿਹੜਾ ਆਫਿਸ ਬਣਿਆ ਉੱਥੇ ਬਿਲਕੁਲ ਏਅਰਪੋਰਟ ਦੇ ਉੱਤੇ, ਅਤੇ ਬਾਅਦ ਟਰੱਕ ਵਾਲਾ ਕੀਤਾ ਉਹਨਾਂ ਨੇ। ਅਤੇ ਇੰਨੀ ਜ਼ਿਆਦਾ ਭੀੜ ਸੀਗੀ ਉੱਥੇ ਕਿ ਮੇਰੇ ਜਾਂਦੇ ਜਾਂਦੇ ਉਹਨਾਂ ਨੇ ਕਿਹਾ ਜੀ ਹੁਣ ਸਾਡੇ ਕੋਲ ਜਿਹੜੇ ਲੋਟ ਹੈਗੇ ਆ ਉਹ ਅਵੇਲੇਬਲ ਨਹੀਂ ਹੈਗੇ। ਐਨੀਵੇਜ਼ ਜੀ, ਮੈਂ ਕੁੱਤੇ ਦੀ ਫੋਟੋ ਪਰਾਂ ਕਰ ਲਵਾਂ, ਕੁਛ ਹੋਰ ਆ ਗਿਆ। ਤਾਂ ਹੀ ਕਹਿੰਦੇ ਸਕਰੀਨ ਸਾਂਝੀ ਕਰਨ ਤੋਂ ਪਹਿਲਾਂ 6 ਵਾਰੀ ਸੋਚਣਾ ਚਾਹੀਦਾ। ਸੋ ਸਰਬਜੀਤ ਜੀ, ਇਹ ਪ੍ਰੋਜੈਕਟ ਦਾ ਏਰੀਆ ਬਹੁਤ ਹੀ ਜ਼ਿਆਦਾ ਵਾਸਟ ਡਿਵੈਲਪ ਹੋਇਆ। ਮੈਨੂੰ ਨੰਬਰ ਦਿਓ ਜੀ ਕਿੰਨੇ ਆ ਮੇਰੀ ਸ਼ੂਟਿੰਗ ਦੇ। ਤੁਹਾਡੀ ਸ਼ੂਟਿੰਗ ਦੇ ਜੀ 10 'ਚੋਂ 12 ਨੰਬਰ। ਕਮਾਲ ਦੀ ਗੱਲ ਹੈ। ਸੋ ਬਿਲਕੁਲ ਜੀ, ਬਿਕਾਜ਼ one thing, pictures is a different thing. Like I know people go, people take pictures, people share pictures, but ਜਿੰਨੀ ਤੁਸੀਂ professionally you tried your best ਕਿ ਪੂਰਾ ਏਰੀਆ ਕਵਰ ਕਰਾਂ, ਉੱਥੋਂ ਦੀ ਲੋਕੈਲਿਟੀ ਕਵਰ ਕਰਾਂ, ਐਂਡ ਸ਼ੋ ਕੀ ਵੀ ਕਿਤੇ ਜੇ ਤੁਸੀਂ ਕਰ ਲੈਂਦੇ ਹੋ ਤੇ what kind of area will that was an awesome aerial view. I really liked it. You get an idea ਵੀ ਕਿੱਥੇ ਅਸੀਂ ਰਹਿ ਰਹੇ। ਤੇ ਜਿੱਥੋਂ ਤੱਕ ਜਹਾਜ਼ ਦੀ ਗੱਲ ਹੈ,
ਆਪਣੇ ਮਾਲਟਨ ਤੋਂ ਕਿੰਨੀ ਦੂਰ ਹੈ, ਮਾਲਟਨ ਵਾਲੇ ਘਰ ਤੋਂ 에ਅਰਪੋਰਟ? 5 ਮਿੰਟ ਦੂਰ ਹੈ ਜੀ। ਕਿੰਨੇ ਕਿਲੋਮੀਟਰ ਹੋਏਗਾ? 2 ਕਿਲੋਮੀਟਰ, 3 ਕਿਲੋਮੀਟਰ, ਮੋਰ ਔਰ ਲੈਸ। ਰਾਈਟ? ਸੋ ਹਾਂਜੀ, ਸਾਨੂੰ ਤੇ ਇੱਥੇ ਪਤਾ ਨਹੀਂ ਕਿੰਨੇ ਕੁ ਜਹਾਜ਼ ਲੰਘਦੇ ਨੇ, ਸਾਨੂੰ ਨਹੀਂ ਸੁਣਦੇ ਸੀ। ਮੈਂ ਤਾਂ ਤੇ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਪਾਇਲਟ ਨੂੰ ਕਿ ਜਿਹੜਾ ਸਵੇਰੇ 5 ਵਜੇ ਲੰਘੇ ਨਾ ਜਹਾਜ਼, ਹਾਰਨ ਮਾਰਦਾ ਜਾਏ ਤਾਂ ਕਿ ਸਾਡੀ ਨੀਂਦ ਖੁੱਲ ਜੇ। Sorry. ਸੋ ਦੈਟਸ ਟ੍ਰੇਨਸ ਦਾ ਮੰਨ ਸਕਦੇ ਆ, ਟ੍ਰੇਨ ਦੇ ਵਿੱਚ ਥੋੜਾ ਜਿਹਾ ਰੰਬਲਿੰਗ ਐਂਡ ਜਿਹੜੀ ਨੋਇਸ ਹੁੰਦੀ ਹੈ, that could be disturbing for pets, for older people, for people who are working, ਇਹਨਾਂ ਦਾ ਇੱਕ set schedule ਹੈ, ਰਾਤ ਨੂੰ ਜੇ 2:30 ਵਜੇ ਟ੍ਰੇਨ ਆ ਜੇ, ਜੀ, that's a disturbing point. ਆਵਾਜ਼ Airplanes ਨਹੀਂ are ਆਉਂਦੀ good. ਕਿਉਂਕਿ ਇਹਨਾਂ ਨੂੰ ਹਦਾਇਤਾਂ ਨੇ ਜੀ, ਜਦੋਂ ਇਹ ਰੈਜ਼ੀਡੈਂਸ਼ੀਅਲ ਏਰੀਆ 'ਚ ਆਉਂਦੇ ਆ ਤੇ ਆਈ ਥਿੰਕ ਇਹਨਾਂ ਦੇ ਇੰਜਨਸ ਮੋਸਟਲੀ ਵੈਸੇ ਜਿਹੜੇ ਆ ਉਹ ਲੋਐਸਟ ਥਰੋਟਲ ਤੇ ਹੁੰਦੇ ਆ, ਕਿਉਂਕਿ ਲੈਂਡ ਕਰ ਰਹੇ ਆ, ਜੀ, ਸਪੀਡ ਘੱਟ ਰਹੀ ਹੁੰਦੀ ਇਹਨਾਂ ਦੀ। 2500-2600 ਹਾਂਜੀ, ਫੁੱਟ ਸ਼ਾਇਦ ਹਾਈ ਹੁੰਦੇ ਆ ਇਹ, ਤੇ ਪਰ ਜੋ ਲੈਂਡ ਕਰਦੇ ਆ ਤੇ ਇਹਨਾਂ ਦਾ ਪਤਾ ਨਹੀਂ ਲੱਗਦਾ ਇੰਨਾ ਜ਼ਿਆਦਾ, ਸਾਨੂੰ ਤੇ ਇਹਨਾਂ ਮਹਿਸੂਸ ਨਹੀਂ ਹੁੰਦਾ। ਹਾਂ, ਜਦੋਂ ਮਿਲਟਰੀ ਦੀਆਂ ਕੋਈ ਐਕਸਰਸਾਈਜ਼ ਕਰਦੇ ਆ ਉਦੋਂ ਪਤਾ ਲੱਗਦਾ ਕਿ ਜਹਾਜ਼ ਜੀ, ਸਿਰ ਤੋਂ ਲੰਘਿਆ ਉੱਪਰ। ਜਾ ਸਕਦੇ। ਉਦੋਂ ਕੰਬਾਂ ਜਿਹੜੀਆਂ ਸਾਡੇ ਖਿੜਕੀਆਂ ਹਿੱਲਦੀਆਂ ਸਾਰੀਆਂ, ਉਹ ਕਿਤੇ ਵੀ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਹੈ ਜਿਹੜੀ ਵਾਰ ਐਕਸਰਸਾਈਜ਼ ਕਰਦੇ ਆ ਇਹ ਕਿਤੇ ਵੀ ਕਰ ਸਕਦੇ ਆ। ਇਹਨਾਂ ਨੂੰ ਆਪਣੇ ਹਥਿਆਰ ਜੀ, ਪਿੱਛੇ ਕਰਕੇ ਰੱਖਣੇ ਹੁੰਦੇ ਆ ਟਾਈਮ ਟੂ ਟਾਈਮ ਕਿ ਕੀ ਚੱਲ ਰਿਹਾ। ਬਿਲਕੁਲ ਜੀ। But that's again same thing that what we were talking about today. कि what is the psychology behind this? Power, ਇਹਦੇ 'ਚ ਹੀ war, violence. ਦੇਖੋ ਜੀ, ਜਿਹੜੀ You know, ਵਾਰ like ਹੈਗੀ ਆ, ਹੁਣ ਆਪਣੇ ਜਿਹੜੇ ਫਰੰਟੀਅਰ ਤਾਂ ਦੇਸ਼ਾਂ ਨੇ ਪ੍ਰੋਟੈਕਟ ਕਰਨੇ ਹੀ ਕਰਨੇ ਆ, ਠੀਕ ਹੈ। ਜਿਵੇਂ definitely. ਸਾਨੂੰ ਘਰਾਂ ਦੇ ਵਿੱਚ ਡਰ ਹੁੰਦਾ ਨਾ ਸਾਡਾ ਕੋਈ ਸਮਾਨ ਨਾ ਚੋਰੀ ਕਰਕੇ ਲੈ ਜੇ, ਇਹਨਾਂ ਦੇਸ਼ਾਂ ਜੀ, ਨੂੰ ਡਰ ਹੁੰਦਾ ਕਿ ਇਹਨਾਂ ਦਾ ਕੋਈ ਇਹਨਾਂ ਦੇ ਕਬਜ਼ਾ ਨਾ ਕੋਈ ਕਰ ਲੇ। ਅੱਜ ਕੱਲ੍ਹ ਤੁਹਾਨੂੰ ਪਤਾ ਕਿ ਆਮ ਹੀ ਟ੍ਰੈਡੀਸ਼ਨ ਜਿਹਾ ਹੋ ਗਿਆ। ਹੁਣ ਜਿਵੇਂ ਚਾਈਨਾ ਨੇ ਕਹਿੰਦੇ ਇੰਡੀਆ ਦਾ ਕੋਈ ਪੋਰਸ਼ਨ ਆਪਣੇ ਕਬਜ਼ੇ 'ਚ ਕੀਤਾ, ਲੋਕਾਂ ਦੇ ਵੀਡੀਓ ਸੁਣ ਕੇ ਸਾਨੂੰ ਪਤਾ ਲੱਗਦਾ ਅਸੀਂ ਕਿਹੜਾ ਉੱਥੇ ਜਾ ਕੇ ਸਰਵੇ ਕਰਕੇ ਆਏ ਹਾਂ, ਪਰ ਸੁਣੀਦਾ ਹੀ ਆ ਉੱਥੇ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਅੱਜ ਕੱਲ੍ਹ ਜੀ, ਹਿੰਦੁਸਤਾਨ ਦੀ ਜਿਹੜੀ ਪੋਲੀਟਿਕਸ ਹੈਗੀ ਆ ਉਹ ਬੜੀ ਮਤਲਬ ਇੰਟਰਸਟਿੰਗ ਹੋਈ ਪਈ ਹੈ, ਬਸ਼ਰਮ ਵੀ ਨਾ ਹੋਈ ਹੀ ਹੋਈ ਹੈ ਕਰੀਏ ਤੇ ਗੱਲ ਤੇ ਚੰਗਾ। ਹਾਂਜੀ, ਨਹੀਂ ਮੈਂ ਗੱਲ ਨਹੀਂ ਕਰਨ ਲੱਗਾ, ਪਰ ਉਹ ਬਸ਼ਰਮ ਵੀ ਹੋਈ ਹੈ ਤੇ ਮਤਲਬ ਇੰਟਰਸਟਿੰਗ ਵੀ ਹੋਈ ਹੈ। ਦੋਨੇ ਤੇ ਗੱਲਾਂ ਦੇਖਣ 'ਚ ਆ ਰਹੀਆਂ ਪੂਰਾ ਦਾ ਪੂਰਾ, ਉੱਥੇ ਰੌਲਾ ਰੱਪਾ ਪਿਆ ਹੋਇਆ। ਤੇ ਉਹ ਤੁਸੀਂ But ਉਹ one ਇੱਕ thing like ਟੀਵੀ ਸੀਰੀਅਲ hats ਦੇਖਣ ਨਾਲੋਂ off. ਨਾ ਜੀ, ਜੇ ਤੁਸੀਂ ਜੀ, ਐਂਟਰਟੇਨਮੈਂਟ ਕਰਨੀ ਹੈ ਅੱਜ ਕੱਲ੍ਹ ਤੇ ਤੁਸੀਂ ਟੀਵੀ ਦੇ ਸੋਪ ਵਗੈਰਾ ਛੱਡ ਦਿਓ ਤੇ ਇੰਡੀਆ ਦੀ ਆਪਣਾ ਕੋਈ ਵੀ ਚੈਨਲ ਲਗਾ ਲਓ ਤੇ ਮੌਜਾਂ ਲਓ। ਇੰਨੀ ਇੰਟਰਸਟਿੰਗ ਹੈ ਕਿ ਤੁਹਾਡਾ ਟਾਈਮ ਕਦੋਂ ਬੀਤ ਗਿਆ ਪਤਾ ਨਹੀਂ ਲੱਗਦਾ। ਸਹੀ ਗੱਲ ਹੈ ਜੀ। So like I hats off to you, for your shooting that detailed information about the upcoming houses. ਜੀ And thank you. I didn't get the time to say thank you to you. Other day Tuesday ਨੂੰ ਜਦੋਂ ਅਸੀਂ ਬੈਠੇ ਸੀ, I really enjoyed that day talking about insurance, and ਹਾਂਜੀ, I loved the questions that you brought up. ਉਹ ਮੇਰਾ ਜੀ That ਕਦੇ was ਕਦੇ that. ਦਿਮਾਗ ਚੱਲਦਾ, ਅਦਰਵਾਈਜ਼ ਤਾਂ ਡੈਡ ਜਿਹਾ ਰਹਿੰਦਾ ਦਿਮਾਗ ਮੇਰਾ। ਉਧਰ ਪਤਾ ਨਹੀਂ ਕਿੱਦਾਂ ਚੱਲ ਗਿਆ, ਮੈਨੂੰ ਸਮਝ ਨਹੀਂ, ਨਹੀਂ ਆਈ। ਤੁਸੀਂ, ਮੈਂ ਦੇਖਿਆ ਹੈ ਜਦੋਂ ਮੈਂ ਆ ਜਾਂਦੀ ਉਦੋਂ ਤੁਸੀਂ ਆਪਣੇ ਦਿਮਾਗ ਨੂੰ ਕਹਿੰਦੇ ਹੋ ਕਿ ਚੱਲ ਤੂੰ ਥੋੜਾ ਜਿਹਾ ਰੈਸਟ ਕਰ ਲੈ, ਹੁਣ ਸਰਬ ਆ ਗਈ, ਇਹਨੇ ਦੇਖ ਲੈਣਾ ਆਪੇ, ਹੈ। ਤੁਸੀਂ ਮੈਨੂੰ ਦੱਸੋ ਆਈ ਕਿ ਆਈ ਨੋ ਜੀ, ਗਲਫ ਦੇ ਵਿੱਚ ਤੁੱਕਾ ਮਾਰ ਕੇ ਦੱਸੋ, ਗਲਫ ਦੇ ਵਿੱਚ ਜਿਹੜੇ ਮਕਾਨ 2500 ਸਕੁਅਰ ਫੁੱਟ ਤੋਂ ਉੱਪਰ ਹੋਣਗੇ, ਜੀ, ਡੀਟੈਚ ਸਿੰਗਲ ਹਾਊਸ ਜਿਹੜੇ ਹੈਗੇ ਆ 4 ਬੈਡਰੂਮ ਵਾਲੇ, ਉਹਨਾਂ ਦੇ ਹਮ, ਪ੍ਰਾਈਸ ਦੇ ਵਿੱਚ ਕੀ ਰੇਂਜ ਹੋ ਸਕਦੀ ਹੈ? ਮਾਰੋ ਤੁੱਕਾ ਅੱਜ। 9 ਕਿਉਂਕਿ ਲੱਖ ਜ਼ਿੰਦਗੀ ਤੋਂ ਦੇਸ਼ ਤੇਰਾ ਹੈ। 9 ਤੋਂ 11 ਲੱਖ ਦੇ ਤੱਕ। 9 ਤੋਂ 11 ਲੱਖ ਦੇ ਵਿੱਚ, ਵੈਰੀ ਨਾਈਸ। ਸੋ ਆ ਅਸੀਂ ਤੁਹਾਡੇ ਅੱਗੇ ਸਕਰੀਨ ਲਾਉਣ ਲੱਗੇ ਹਾਂ ਜੀ। ਇਹਦੇ 'ਚ ਜੀ, ਇਹਨੂੰ ਵੱਡਾ ਕਰਦੇ, ਸਕਰੀਨ ਛੋਟੀ ਹੈ। ਇਹਦੇ 'ਚ ਦੇਖੋਗੇ ਕਿ ਜਿਹੜੀ ਆਹ ਓਲਿਵ ਜੇ ਕਲਰ ਦੀ ਲਾਈਨ ਆ, ਜੀ, ਤੁਸੀਂ ਪੜ੍ਹ ਵੀ ਸਕਦੇ ਹੋ ਡੇਟਾ ਉੱਥੇ ਕੀ ਹੈਗਾ। ਗਲਫ ਦੇ ਵਿੱਚ ਸਿੰਗਲ ਫੈਮਿਲੀ 2500 ਉੱਤੇ ਸਕੁਅਰ ਫੁੱਟ ਵਾਲੇ ਮਕਾਨ, 4 ਬੈਡਰੂਮ ਤੋਂ ਉੱਪਰ ਬੈਡਰੂਮ ਜਾਂ 4 ਜੀ, ਬੈਡਰੂਮ 2010 ਤੋਂ ਬਾਅਦ ਬਣੇ ਹੋਏ 4 ਬਾਥਰੂਮ ਵਾਲੇ, ਉਹਨਾਂ ਦੀ ਜਿਹੜੀ ਮੀਡੀਅਨ ਪ੍ਰਾਈਸ ਹੈਗਾ ਉਹ 16 ਲੱਖ ਦੇ ਉੱਤੇ ਹੈਗਾ ਜੀ। ਨੋ ਵੇ। ਪਰ ਸਾਹਮਣੇ 16 ਲੱਖ ਦੇ ਉੱਤੇ ਹੈ। ਤੇ ਵੁੱਡ ਸਟਾਕ ਦੇ ਵਿੱਚ 13,70,000 ਦੇ ਨੇੜੇ ਤੇੜੇ ਪਹੁੰਚ ਗਿਆ ਉਹ ਪ੍ਰਾਈਸ, ਫੈਬਰਵਰੀ 2024 ਦਾ।
ਤੇ ਓਵਰਆਲ Wow. 100 ਦੇ ਅੰਡਰ ਉਹ 12.5 ਲੱਖ ਦੇ ਉੱਤੇ। ਹੁਣ ਇਹ ਦੇਖੀਏ ਕਿ ਜੇ ਅਸੀਂ ਇਹਨੂੰ ਪਿੱਛੇ ਬੈਕ ਟਰੈਕ ਕਰੀਏ ਤੇ ਗਲਫ ਦੇ ਵਿੱਚ ਜਨਵਰੀ ਦੇ ਵਿੱਚ 12,30,000 ਦੀਆਂ ਕੀਮਤਾਂ ਸੀਗੀਆਂ ਗਲਫ ਦੇ ਵਿੱਚ। 12,30,000 ਤੋਂ ਸਿੱਧਾ ਜੰਪ ਮਾਰਿਆ 16,05,000 ਦੇ ਉੱਤੇ। ਤੇ ਵੁੱਡਸਟਾਕ ਨੇ ਜਿਹੜਾ ਜੰਪ ਮਾਰਿਆ ਉਹ ਮਾਰਿਆ ਜੀ 1250 ਤੋਂ ਚੇਂਜ ਹੋ ਕੇ ਵੁੱਡਸਟਾਕ 1370 ਤੇ ਗਿਆ। ਬੜਾ ਰੀਜ਼ਨੇਬਲ ਆ। ਹੁਣ ਜਾਂ ਤਾਂ ਕੋਈ ਪਤਾ ਨਹੀਂ ਕਿਹੜਾ ਮਕਾਨ ਵਿਕ ਗਿਆ ਹੋਣਾ ਉੱਥੇ ਕਿ ਜਿਨ੍ਹਾਂ ਨੇ ਭਾਂਬੜ ਲਾ ਦਿੱਤੇ ਆ। ਉਸ ਦੇਖਦੇ ਆ ਕਿੰਨੇ ਕੁ ਸੇਲਾਂ ਵਿੱਚ ਚੈੱਕ ਕਰਦੇ ਹੋਣੇ। ਤੇ ਜੇ ਅਸੀਂ ਸੇਲਾਂ ਦੇ ਉੱਤੇ ਜਾਈਏ ਸਾਨੂੰ ਥੋੜ੍ਹਾ ਉਹਦੇ ਨਾਲ ਕਲੈਰੀਫਿਕੇਸ਼ਨ ਹੋਏਗੀ। ਸੇਲ ਤੇ ਹੋਰ ਕਿਤੇ ਦਿਖੀ ਨਹੀਂ ਗੀ। ਗਲਫ ਦੇ ਵਿੱਚ ਵੀ ਇੱਕੋ ਸੇਲ ਹੋਈ ਹੈ ਜੀ ਤੇ ਵੁੱਡਸਟਾਕ ਦੇ ਵਿੱਚ ਇੱਕ ਸੇਲ ਹੋਈ। ਸੋ ਦੈਟ ਬੇਸਿਕਲੀ ਐਕਸਪਲੇਨਸ ਕਿ ਇਹ ਪ੍ਰਾਈਸ ਜਿਹੜੇ ਆ ਇੰਨੇ ਉੱਤੇ ਕਿਉਂ ਚਲੇ ਗਏ ਆ। ਇੱਕੋ ਮਕਾਨ ਵਿਕਿਆ ਉਹਦੀ ਮੀਡੀਅਨ ਕੀ ਆਣੀ ਉਹੀ ਆਣੀ ਜਿਹੜੀ ਮੀਡੀਅਨ ਆਣੀ। ਇਟ ਇਜ਼ ਨੋਟ ਜੀ ਗੋਇੰ ਟੂ ਚੇਂਜ। ਠੀਕ ਹੈ ਨਾ ਜੀ। ਪਰ ਉਹਦਾ ਡੇਟਾ ਜੇ ਇੱਥੇ 25-30 ਮਕਾਨ ਵਿਕੇ ਹੁੰਦੇ ਤੇ ਫਿਰ ਸਿਚੁਏਸ਼ਨ ਕੁਝ ਹੋਰ ਹੋਣੀ ਸੀਗੀ। ਹੁਣ ਦੇਖ ਲਓ ਕਿ ਤੁਸੀਂ ਨਵੰਬਰ 2023 ਦੇ ਵਿੱਚ ਵੀ ਵੁੱਡਸਟਾਕ ਦੇ ਵਿੱਚ ਸਿਰਫ 2 ਸੇਲਾਂ ਸ਼ੋਅ ਕਰ ਰਹੇ। ਗਲਫ ਦੇ ਵਿੱਚ ਕੋਈ ਵੀ ਨਹੀਂ ਵਿਕਿਆ। ਜਿਹੜੀਆਂ ਮੈਕਸੀਮਮ ਸੇਲਾਂ ਹੋਈਆਂ ਉਹ ਹੋਈਆਂ 7 ਗਲਫ ਦੇ ਵਿੱਚ 4 ਵੁੱਡਸਟਾਕ ਦੇ ਵਿੱਚ ਤੇ ਉਹ ਵੀ ਹੋਈਆਂ ਜਾ ਕੇ ਤੁਹਾਡੀਆਂ ਮਈ 2023 ਦੇ ਵਿੱਚ। ਉਸ ਤੋਂ ਪਹਿਲਾਂ Almost a year. ਨੰਬਰ ਹਾਂਜੀ ਇਹ ਵੱਡੇ ਮਕਾਨ ਦੀ ਗੱਲ ਕਰਦੇ ਅਸੀਂ। ਹੁਣ ਇਹਨੂੰ ਜਿਹਦੇ 'ਚ ਆ ਵੀ ਐਡ ਕਰ ਦਈਏ 2000 ਸਕੁਅਰ ਫੁੱਟ ਵਾਲੇ ਤੇ ਇਹਦੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਨੰਬਰ ਥੋੜ੍ਹੇ ਚੰਗੇ ਲੱਗਣ ਲੱਗ ਜਾਣਗੇ। ਜੇ ਅਸੀਂ ਇਹਨੂੰ ਆਲ ਪ੍ਰੋਪਰਟੀ ਟਾਈਪ ਕਰ ਦਈਏ ਕਿ ਸਾਰੇ ਰਲੇ ਮਿਲੇ ਕਰ ਦਈਏ ਵੀ ਚੱਕ ਦਈਏ ਆਲ ਬੈਡਰੂਮ ਕਰ ਦਈਏ ਆਲ ਈਅਰ ਕਰ ਦਈਏ ਆਲ ਬਾਥਰੂਮ ਕਰ ਦਈਏ ਤੇ ਉਹਦੇ ਨਾਲ ਤੁਸੀਂ ਦੇਖੋਗੇ ਕਿ ਬੜਾ ਜਨੈਰਿਕ ਡਾਟਾ ਅਸੀਂ ਕਰ ਦਿੱਤਾ ਹੈ ਨਾ। ਇਹਨੂੰ ਵੀ ਚੱਕ ਦਈਏ ਇਹਨਾਂ ਨੂੰ ਵੀ ਕੱਢ ਦਈਏ ਬਾਹਰ ਸਕੁਅਰਾਂ ਫੁੱਟਾਂ ਨੂੰ ਵੀ। ਹੁਣ ਇੰਨਾ ਜਨੈਰਿਕ ਡਾਟਾ ਕਰਨ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਗਲਫ ਦੇ ਵਿੱਚ ਸਿਰਫ 149 ਮਕਾਨ ਵਿਕੇ ਆ ਫਰਵਰੀ ਦੇ ਵਿੱਚ। ਵੁੱਡਸਟਾਕ ਸਿਰਫ 59 ਵਿਕੇ ਆ। ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੇ ਕੀਮਤਾਂ ਨੇ ਮੀਡੀਅਨ ਕੀਮਤਾਂ ਦੀ ਗੱਲ ਤੁਹਾਡੇ ਨਾਲ ਮੈਂ ਕਰਾਂ ਤੇ ਹੁਣ ਦੇਖੋ ਕਿ ਆਫ ਆਲ ਕਾਈਂਡ ਆਫ ਹਾਊਸਿਸ ਗਲਫ 780 ਤੇ ਆ ਗਿਆ ਜੀ। ਵੁੱਡਸਟਾਕ 560 ਤੇ ਆ ਗਿਆ ਜੀ। 106-77 ਤੇ ਆ। ਪਰ ਜਦੋਂ ਅਸੀਂ ਇਹਨਾਂ ਨੂੰ ਸਿੰਗਲ ਆਊਟ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ ਜੀ ਉਦੋਂ ਫੈਕਟਰ ਸਾਰੇ ਚੇਂਜ ਹੋ ਜਾਂਦੇ। ਗਲਫ ਦੇ ਵਿੱਚ 16.5 ਲੱਖ ਦਾ ਮਕਾਨ ਵਿਕਿਆ। ਚਲੋ 16 ਲੱਖ ਦਾ ਮਕਾਨ ਵਿਕਿਆ। ਹੁਣ ਤੁਸੀਂ ਦੇਖ ਲਓ ਕਿਹੋ ਜਿਹਾ ਹੋਊਗਾ ਕੀ ਮਕਾਨ। ਸਕੁਅਰ ਫੁਟੇਜ ਸੀ ਉਹਦੀ? ਮੈਂ ਲੱਭ ਲੈਣਾ ਜੀ ਉਹ ਕਿੱਥੇ ਤੱਕ ਲੁਕਣਗੇ ਮੇਰੇ ਕੋਲ। I will find them. You will find them. Yeah, I You will need to find them also. definitely find them and then I will share it on the Sure. system. ਪੌਲ ਜੀ ਦੇਖੋ ਇਹੋ ਜਿਹੜਾ ਮੈਂ ਦੇਖ ਰਹੀ ਹਾਂ ਕਿ ਤੇ ਤੂੰ ਹਾਏ ਕਰਦਾ ਥੱਲੇ ਤੂੰ ਖੁਸ਼ ਰਹਿਣਾ ਟੀਵੀ ਦੇ ਉੱਤੇ। ਇਹ ਚੱਕਰ ਕੀ ਹੈ ਜੀ? 16 ਲੱਖ ਦਾ ਮਕਾਨ ਗਲਫ ਇਜ਼ ਹੈਪਨਿੰਗ ਲਾਈਕ ਇਟਸ ਅ ਗੁੱਡ ਏਰੀਆ ਬਟ ਸਟਿਲ ਜੇ ਅਸੀਂ ਦੇਖਿਆ ਜਾਏ ਤੇ 16 ਲੱਖ ਦਾ ਦੈਨ ਜੇ ਅਸੀਂ ਫਿਰ ਬਰੈਂਪਟਨ 'ਚ ਗੱਲ ਕਰੀਏ ਵੀ 3200 ਸਕੁਅਰ ਫੁੱਟ ਦਾ 3000 ਸਕੁਅਰ ਫੁੱਟ ਦਾ 16 ਲੱਖ ਦਾ ਦੈਨ ਇਟਸ ਨਾਟ ਐਕਸਪੈਂਸਿਵ। ਇਟ ਇਜ਼ ਨਾਟ ਐਕਸਪੈਂਸਿਵ। ਅਸੀਂ ਉਹ ਜਿਹੜਾ ਡੇਟਾ ਨਾ ਜੀ ਸੋਡ ਦਾ ਮੈਂ ਤੁਹਾਨੂੰ ਕੱਢ ਕੇ ਦੇ ਦਾਂਗਾ ਕਿ ਕਿਹੜਾ ਵਿਕਿਆ ਉਹ ਸਾਡੇ ਤੋਂ ਕਿੱਥੇ ਤੱਕ ਜਾਊਗਾ। ਵੀ ਕੈਨ ਆਲਵੇਜ਼ ਫਾਈਂਡ ਦੈਟ ਆਊਟ। ਨੋਟ ਅ ਬਿਗ ਡੀਲ। ਠੀਕ ਹੈ ਜੀ। ਸਾਨੂੰ ਪਤਾ ਕਿ ਸਾਡੇ ਕੋਲ ਇੰਨਾ ਕੁ ਤਾਂ ਰਿਸੋਰਸਿਸ ਹੈਗੇ ਆ ਕਿ ਅਸੀਂ ਉਹਨਾਂ ਨੂੰ ਕੱਢ ਸਕੀਏ ਕਿਉਂਕਿ ਗਲਫ ਦਾ ਜਿਹੜਾ ਹੈਗਾ ਤੇ ਇਸ ਤੋਂ ਪਹਿਲਾਂ ਕਿ ਅਸੀਂ ਉਹਨੂੰ ਭੁੱਲ ਜਾਈਏ ਲੱਭ ਲੈਂਦੇ ਹਾਂ ਕੀ ਹੈਗਾ। ਪਰ ਐਨੀਵੇ ਜੀ ਅੱਜ ਮੌਸਮ ਜਿਹੜਾ ਸਵੇਰ ਦਾ ਬੜਾ ਵਧੀਆ ਹੋਇਆ ਪਿਆ। ਇਹ ਪਤਾ ਨਹੀਂ ਕੀ ਚੱਲ ਰਿਹਾ ਅੱਜ ਕੱਲ੍ਹ। Maybe too many hot people visiting the town. ਅੱਛਾ, think so? This is my joke. So I always. ਹੋ ਗਿਆ ਜੀ ਮਾਰਚ ਚੱਲ ਰਿਹਾ ਤੋਂ ਅਸੀਂ ਇਹਦਾ ਮਤਲਬ ਹੈ ਕਿ 60 ਡੇਜ਼ ਪਿੱਛੇ ਜਾ ਕੇ ਦੇਖੀਏ ਕਿ ਕੀ ਉੱਥੇ ਵਿਕਿਆ। ਖਾਸ ਕਰਕੇ ਜਿਹੜੇ ਡੀਟੇਲਸ ਹੋਮ ਹੈਗੇ ਆ ਉਹਨਾਂ ਦੀ ਸੂਰਤ ਹਾਲ ਕੀ ਹੈਗੀ ਆ। ਬਾਕੀ ਨੂੰ ਛੱਡ ਦੇ ਸਾਰੇ ਕਿਉਂਕਿ ਦਿਸ ਇਜ਼ ਅ ਡੀਟੇਲਸਡ ਹੋਮ। ਸੋ ਡੀਟੇਲਸ ਦੇ ਉੱਤੇ ਸਾਨੂੰ ਲਿਸਟਿੰਗ ਲੱਭ ਗਈ ਤਾਂ ਬੱਲੇ ਬੱਲੇ ਆ। ਤੇ ਵੈਸੇ ਤਾਂ ਬਹੁਤ ਜ਼ਿਆਦਾ ਡੇਟਾ ਸ਼ੋਅ ਕਰ ਰਹੇ ਆ
ਨੰਬਰ ਆਫ ਬੈਡਰੂਮ ਜਦੋਂ ਅਸੀਂ ਕਰਦੇ ਹਾਂ ਕਿ ਤੁਸੀਂ ਗੱਲ ਕਰ ਰਹੇ ਕਿ ਐਟਮੋਸਫੇਅਰ ਅੱਜ ਇੱਥੇ ਗਰਮ ਹੈ ਜਾਂ ਠੰਡਾ ਹੈ about 5 years back, no, it was previous, more than 6 years. So my husband and both my sons, they went for a small trip, just about a night only, right? ਉਹ ਆਪਣੇ ਪਿਓ ਪੁੱਤ ਤਿੰਨੇ ਚਲੇ ਗਏ ਵੀ boys only trip ਅਸੀਂ ਕਰਨਾ ਹੈ, ਜਾਓ. And it was somewhere end of April or somewhere mid of May. ਅੱਛਾ ਜੀ. Oh, sorry, it was end of May. ਤੇ ਉਸ ਦਿਨ ਠੰਡ ਬਹੁਤ ਜ਼ਿਆਦਾ ਪਈ ਤੇ ਇਹਨਾਂ ਨੇ ਕਾਲ ਕੀਤਾ, ਹੋਰ ਸਭ ਠੀਕ ਠਾਕ ਆ, ਤੂੰ ਠੀਕ ਆ, ਡਰ ਤਾਂ ਨਹੀਂ ਲੱਗ ਰਿਹਾ ਤੈਨੂੰ ਕੱਲੀਆਂ ਇਹ ਉਹ? ਤੇ ਮੈਂ ਕਿਹਾ ਯਾਰ ਅੱਜ ਠੰਡ ਬੜੀ ਪਈ ਹੋਈ ਆ, ਮੇਰੀਆਂ ਤਿੰਨੇ ਜਿਹੜੇ ਹੌਟ ਪੀਪਲ ਆਊਟ ਆਫ ਟਾਊਨ ਆ. So that's why I was saying ਅੱਜ ਜੇ ਜ਼ਿਆਦਾ ਗਰਮੀ ਪੈ ਰਹੀ ਹੈ, maybe either cold people left the town or there are too many hot people visiting the town. Probably ਹੋ ਸਕਦਾ ਹੈ. ਇਹਦੇ ਕੋਈ ਰਾਏ ਨਹੀਂ ਗੀ. It's very possible ਜੀ. Very possible. So ਤੁਸੀਂ ਜੀ ਲੱਭੀ ਤੁਹਾਨੂੰ ਪ੍ਰਾਪਰਟੀ ਕਿ ਨਹੀਂ? ਹਾਲੇ ਮੈਂ ਆਪਣੀ ਕੁਝ ਇੰਸ਼ੋਰੈਂਸ ਦੀ ਗੱਲ ਜੀ, ਮੈਨੂੰ ਪ੍ਰਾਪਰਟੀ ਲੱਭ ਨਹੀਂ ਰਹੀ. ਜਿਹੜੇ ਮੈਨੂੰ ਮਿਲੇ ਨੇ ਉਹ 16 ਹੈਗੀ ਜੀ, ਲੱਭ ਗਏ ਜੀ. 16 ਲੱਖ 5,000 ਦੀ ਜਿਹੜੀ ਪ੍ਰਾਪਰਟੀ ਵਿਕੀ ਆ, ਉਹਦਾ ਮੈਂ ਐਡਰੈਸ ਤਾਂ ਨਹੀਂ ਸ਼ੇਅਰ ਕਰੂੰਗਾ ਕਿਉਂਕਿ ਟੈਕਨੀਕਲੀ ਆਈ ਕੈਨ ਨਾਟ ਡਿਸਕਲੋਜ਼ ਇਟ. ਉਹ ਜਿਹੜੀ ਸਕੁਅਰ ਫੁਟੇਜ ਸੀਗੀ ਉਹ ਜੀ 3,715 ਸਕੁਅਰ ਫੁੱਟ ਬਿਲਡਰ ਦਾ ਮਕਾਨ ਸੀਗਾ ਜੀ ਇਹ. So that's a good big property. 3,715 ਸਕੁਅਰ ਫੁੱਟ ਦਾ ਮਕਾਨ. ਤੇ ਉਹਦੀਆਂ ਜਿਹੜੀਆਂ ਤਸਵੀਰਾਂ ਤੇ ਮੈਂ ਬੇਸ਼ੱਕ ਸ਼ੋਅ ਕਰ ਸਕਦਾ. ਮੇਰਾ ਖਿਆਲ ਤਸਵੀਰਾਂ ਤਾਂ ਮੈਨੂੰ ਕਿਹਨੇ ਰੋਕਣਾ, ਬਟ ਐਨੀਵੇਜ਼ ਵਾਇਨਲ ਸਾਈਡਿੰਗ ਪਾਸੇ, ਵਾਇਨਲ ਸਾਈਡਿੰਗ ਹੈ, ਪਿੱਛੇ ਡੈਕ ਬਣਾਇਆ, ਫੈਂਸਿੰਗ ਇਹਦੀ ਕੋਈ ਨਹੀਂ ਗੀ, ਸਿੰਗਲ ਡੋਰ ਐਂਟਰੀ ਹੈ. ਤੇ ਇਹਦਾ ਕੋਈ ਐਡਾ ਉਹ ਕਹਿੰਦੇ ਆ ਓਪਨ ਕਨਸੈਪਟ ਹੈਗਾ, ਥੋੜਾ ਜਿਹਾ ਬਣਿਆ ਮਕਾਨ ਅੰਦਰੋਂ. You can. But that's a huge square footage in itself, Paul ji. Very large square. 3,700 square feet. How many washrooms are we talking about? ਇਹਦੇ ਚ ਬੈਡਰੂਮਸ ਹੈਗੇ ਆ ਜੀ 7, 5 ਉੱਪਰ ਤੇ 2 ਥੱਲੇ ਬੇਸਮੈਂਟ ਦੇ ਵਿੱਚ. ਤੇ ਬਾਥਰੂਮ ਹੈਗੇ ਆ 4 ਉੱਪਰ ਤੇ 1 ਬੇਸਮੈਂਟ, ਮਤਲਬ 3 ਸੈਕੰਡ ਫਲੋਰ ਤੇ, 1 ਪਾਊਡਰ ਰੂਮ ਤੇ 1 ਕੰਪਲੀਟ ਥੱਲੇ ਚਲਾ ਗਿਆ ਬੇਸਮੈਂਟ ਦੇ ਵਿੱਚ. ਬੇਸਮੈਂਟ ਬਣਾਈ ਹੋਈ ਹੈ ਨਾਲ. That is a huge property. Then we cannot say ਕਿ 16 ਲੱਖ is too much, right? When we talk about 2500 ਤੋਂ ਉੱਤੇ, then we go ਕਿ 2500 ਤੋਂ ਲੈ ਕੇ 3000 ਦੀ ਰੇਂਜ ਤੱਕ ਦਾ ਘਰ ਜਿਹੜਾ ਆ ਤਕਰੀਬਨ 4000 ਸਕੁਅਰ ਫੁੱਟ ਦੇ ਨੇੜੇ ਚਲਾ ਗਿਆ ਮਕਾਨ ਹੈ. ਜੇ ਬੇਸਮੈਂਟ ਨੂੰ ਐਡ ਕਰ ਲਵੋ, that will be additional thing, right? ਤੇ ਫ੍ਰੀ ਹੋਲਡ ਹਾਊਸ ਹੈਗਾ, ਇਹਦਾ ਲੋਟ ਸਾਈਜ਼ ਜਿਹੜਾ ਹੈ, ਇਹਦਾ ਲੋਟ ਸਾਈਜ਼ ਹੈਗਾ 40 ਫੁੱਟ ਵਾਈਡ, 40 ਫੀਟ ਵਾਈਡ ਹੈ. ਤੇ ਹਾਂਜੀ, ਇਹ ਜਿਹੜਾ ਜੀ ਇਹ 2020 ਦਾ ਬਣਿਆ ਹੋਇਆ. Oh, it's kind of brand new. ਜੀ 0 to 5 year ਚਲਾ ਗਿਆ, ਬ੍ਰਾਂਡ ਨਿਊ ਤਾਂ ਨਹੀਂ ਰਹਿ ਗਿਆ ਇਹ. ਕਸਾ ਦਿੱਤਾ ਮੈਨੂੰ ਸਮਝ ਨਹੀਂ ਆਉਂਦੀ, ਵਿਚਾਰੇ ਦੀ ਪੇਂਟ ਦੀ ਖੁਸ਼ਬੂ ਨਹੀਂ ਖਤਮ ਹੋਈ ਹੋਣੀ. ਉਹ ਇਹ 16 ਲੱਖ ਦੀ ਇਕੱਲੀ ਪ੍ਰਾਪਰਟੀ ਹੈ. ਸੋ ਦੈਟ ਡਜ਼ ਨਾਟ ਮੇਕ ਦਾ ਡੇਟਾ ਸੋ ਰਿਲਾਇਬਲ. ਮੈਂ ਇਹ ਕਹਿਣਾ ਚਾਹੂੰਗਾ, ਅਸੀਂ ਜਿਹੜਾ ਛਾਲਾ ਮਾਰ ਕੇ ਤੁਹਾਡੇ ਨਾਲ ਗੱਲ ਕਰਦੇ ਸੀਗੇ ਕਿ ਗਲਫ ਜਿਹੜਾ ਉਹ 12-30 ਤੋਂ ਟੱਪ ਕੇ ਚਲਾ ਗਿਆ ਜੀ, ਉੱਥੇ 16.5 ਲੱਖ ਦੇ ਉੱਤੇ. ਇੰਨਾ ਐਕਸਾਈਟ ਹੋਣ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਦੈਟ ਇਜ਼ ਨਾਟ ਦਾ ਰੀਅਲ ਵੈਲਿਊ ਜਿਹਨੂੰ ਅਸੀਂ, ਕਿਉਂਕਿ ਇੱਕੋ ਮਕਾਨ ਹੈਗਾ. ਮੈਂ ਤੁਹਾਨੂੰ ਇਹੀ ਕਹਿਣਾ, ਇੱਕ ਮਕਾਨ ਵਿਕਿਆ ਹੋਣਾ ਤੇ ਉਹਦੇ ਕਰਕੇ ਇੱਦਾਂ ਤੁਹਾਨੂੰ ਸ਼ੋਅ ਕਰਦਾ. ਸੋ ਸਿੰਗਲ ਹਾਊਸ ਸੈਲ ਹੋਇਆ ਤੇ ਉਹਦਾ ਨਾ ਤੇ ਕੋਈ ਐਵਰੇਜ ਹੈ, ਨਾ ਉਹਦੀ ਕੋਈ ਮੀਡੀਅਨ ਹੈ, ਉਹ ਆਪ ਹੀ ਬਾਦਸ਼ਾਹ ਇਕੱਲਾ. ਇਸੇ ਲਈ ਅਸੀਂ ਬਾਰ-ਬਾਰ ਡਿਕਲੇਅਰ ਕਰਦੇ ਹਾਂ ਕਿ ਜਿਹੜਾ ਵੀ ਡੇਟਾ ਹੈ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹ ਅਸੀਂ ਪ੍ਰੋਮਿਸ ਨਹੀਂ ਕਰਦੇ ਕਿ ਉਹ ਬਹੁਤ ਐਕਿਊਰੇਟ ਹੈ. ਸੋ ਡੂ ਯੂਰ ਡਿਊ ਡਿਲੀਜੈਂਸ, ਔਰ ਫॉर ਡਿਟੇਲਸ ਕੰਟੈਕਟ ਪਾਲ ਜੀ, ਨਾਟ ਮੀ, ਆਈ ਐਮ ਨਾਟ ਅ. ਹਰ ਇੱਕ ਚੀਜ਼ ਨੂੰ ਜਿਹੜਾ ਕਈ ਐਂਗਲ ਤੋਂ ਦੇਖਣਾ ਪੈਂਦਾ. ਹੁਣ ਸਿਟੀ ਆਫ ਗਲਫ ਦਾ ਡੇਟਾ ਬੜਾ ਐਕਸਾਈਟਿੰਗ ਮਿਲਿਆ. ਮੈਂ ਬੜਾ ਹੈਰਾਨ ਹੋਇਆ ਕਿ ਯਾਰ 12.5 ਤੋਂ 16 ਲੱਖ ਤੇ ਇੱਕਦਮ ਜੰਪ ਕਰ ਗਿਆ. ਹੁਣ ਜੇ ਇਹਦੀ ਰਿਪੋਰਟ ਆਪਣੇ ਮੇਨ ਸਟ੍ਰੀਮ ਮੀਡੀਆ ਦੇਵੇ ਤਾਂ ਉਹਨੇ ਕਹਿਣਾ ਗਲਫ ਦੇ ਵਿੱਚ ਹਾਊਸ ਪ੍ਰਾਈਸ ਜੰਪ ਫਰੋਮ 1230 to 1.6 ਮਿਲੀਅਨ ਡਾਲਰ. ਲੋਕਾਂ ਨੇ ਤਾਂ ਪਾਗਲ ਹੋ ਜਾਣਾ. ਬਿਲਕੁਲ ਥੋੜੀ ਦੇਖਣਾ ਕਿ ਮਕਾਨ ਕਿੰਨਾ ਹੀ ਲੱਭਣਾ ਮਕਾਨ ਹੈ. ਸੋ ਇਸ that was one reason ਜਿਹਦੇ ਕਰਕੇ ਮੈਂ ਚਾਹ ਰਹੀ ਸਾਂ ਤੁਸੀਂ ਸ਼ੇਅਰ ਕਰੋ ਵੀ ਇਹਦੀ
ਐਟਲੀਸਟ ਸਕੁਅਰ ਫੁਟੇਜ ਕੀ ਹੈ, ਬਾਕੀ ਡਿਟੇਲਸ ਮੈਂ ਚਲੋ ਨਾ ਦੇਖ ਲਓ, ਕਰੋ। ਡਿਟੈਕਟਿਵ ਰਹਿ ਬਹੁਤ ਹੈ ਚੁੱਕਾ, ਉੱਤੇ। ਮੈਂ ਲੱਭ ਲਿਆ ਮਕਾਨ। ਤੁਸੀਂ ਦੇਖੋ, ਜੇ ਆਪਾਂ 3700 ਸਕੁਅਰ ਫੁੱਟ ਗੱਲ ਕਰਦੇ ਹਾਂ, ਵੀ ਆਰ ਟਾਕਿੰਗ ਅਬਾਊਟ 2 ਸੈਮੀ ਡਿਟੈਚ 1850 ਸਕੁਅਰ ਫੁੱਟ ਦੇ, ਐਂਡ ਦੈਟਸ ਹਿਊਜ। ਆਈ ਕੈਨ ਲਾਈਕ ਇਹ ਕਿਹੜੀ ਗੱਲ ਹੋ ਗਈ, 2 ਸੈਮੀ ਡਿਟੈਚ ਹੋ ਗਏ? ਤੁਸੀਂ ਕੱਲ ਕਹੋਗੇ 4 ਫ੍ਰੀ, 6 ਫ੍ਰੀ ਨਹੀਂ ਨਹੀਂ ਫੈਮਿਲੀ ਨਹੀਂ ਨਹੀਂ ਸ਼ੇਅਰ ਨਹੀਂ ਹਾਊਸ। ਇਹ ਗੱਲ ਨਹੀਂ। ਮੈਂ ਕਹਿ ਰਹੀ ਵੀ ਇੱਕ ਜੇ ਸੈਮੀ ਤੁਸੀਂ 1850 ਦਾ ਅੱਜ ਚੱਕੋ, ਹਾਂਜੀ। ਉਹ 8-9 ਲੱਖ ਦਾ, $1 ਮਿਲੀਅਨ ਦੇ ਕਰੀਬ ਹੈਗਾ ਹੈ। ਸੋ ਇਹ ਨਹੀਂ ਅਸੀਂ ਕਹਿ ਸਕਦੇ ਵੀ ਇਹ ਪ੍ਰਾਪਰਟੀ ਜਿਹੜੀ ਆ ਕਿਸੇ ਨੇ ਹਾਈਪ ਕੀਤੀ ਆ, ਜਾਂ ਫਿਰ ਦੈਟ ਪ੍ਰਾਪਰਟੀ 16 ਲੱਖ ਜਸਟੀਫਾਈਜ਼। ਕਿ ਜਸਟੀਫਾਈ। 2500 ਸਕੁਅਰ ਫੁੱਟ ਦਾ ਨਾ, ਤੁਸੀਂ ਸੋਚ ਲਓ ਵੀ 2500 ਸਕੁਅਰ ਫੁੱਟ ਦਾ ਘਰ ਹੈਗਾ, ਤੇ ਇਸ ਕਰਕੇ ਬੜੇ ਐਕਸਾਈਟਡ ਹੋ ਜਾਈਏ ਅਸੀਂ ਸਾਰੇ ਜਣੇ। ਸੋ ਇਟਸ ਜੀ ਅ ਜੀ ਹਿਊਜ ਪ੍ਰਾਪਰਟੀ, ਗੁੱਡ ਪ੍ਰਾਪਰਟੀ, ਐਂਡ maybe the seller is thinking that he sold under. ਜੀ, ਉਹ ਅਸੀਂ ਇਹਦਾ ਪੁਰਾਣਾ ਪ੍ਰਾਈਜ਼ ਵੀ ਕੱਢ ਸਕਦੇ ਹਾਂ, ਪਰ ਮੈਨੂੰ ਤੁਸੀਂ ਮਜਬੂਰ ਨਾ ਕਰੀ ਜਾ ਹੁਣ ਜ਼ਿਆਦਾ। ਨਹੀਂ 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 ਨਹੀਂ, ਮੈਂ ਆਪਾਂ ਕੁਝ ਨਹੀਂ ਕਰਨਾ ਇਹੋ ਚਾਹੁੰਦਾ ਜੇ, ਕਿ ਮੈਂ ਕੋਈ ਸਾਰਿਆਂ ਦੇ ਕੋਈ ਚੱਦਰਾਂ ਖੋਲ ਐਸੀਆਂ, ਲਈਆਂ ਬੰਦਿਆਂ ਦੀਆਂ, ਤੇ ਡਾਟਾ ਪੂਰਾ ਨਿਕਲਿਆ ਬਾਹਰ। ਹੁਣ ਕੀ ਹੈ ਕਿ ਨਹੀਂ ਇੱਥੇ ਅਸੀਂ ਇਹੋ ਜਿਹੀ ਕੋਈ ਗੱਲਾਂ ਨਹੀਂ ਕਰਨੀਆਂ। ਸਿਰਫ ਤੇ ਸਿਰਫ ਨਹੀਂ, ਵੈਸੇ ਗੱਲ ਪਤਾ ਕੀ ਹੈ, ਮਸਲਾ ਤਾਂ ਬੜਾ ਇੰਟਰਸਟਿੰਗ ਆ, ਠੀਕ ਹੈ। ਪੌਲ ਜੀ, ਇਹਨਾਂ ਤੁਸੀਂ ਸੁਣਿਆ ਪੈਣਾ, ਪਰਦੇ ਮੇ ਰਹਿਨੇ ਦੋ, ਪਰਦਾ ਸੋ ਹੀ ਹੈ ਜੀ, ਰਹਿਣ ਦੋ ਅਸੀਂ ਕਿਹੜਾ ਇਹਨੂੰ। ਪਰਦਾ ਪਟਿਆ। ਹਾਂ, ਰਹਿਣ ਦੋ। ਤੇ ਪਰ ਹੈਰਾਨੀ ਦੀ ਗੱਲ ਹੈਗੀ ਹੈ ਕਿ ਇਹਦਾ ਹਲੇ ਜਿਹੜਾ ਜੇ ਅਸੀਂ ਇਹਦਾ ਜੀਓਵੇਅਰ ਤੇ ਡਾਟਾ ਕੱਢਣ ਦੀ ਕੋਸ਼ਿਸ਼ ਕਰੀਏ, ਫਿਲਹਾਲ ਸਿਸਟਮ ਦਾ ਕੁਝ ਦਿਖਦਾ ਨਹੀਂ, ਨਹੀਂ ਕੁਛ ਗਾ। ਨਾ ਕਰੋ, ਤੁਸੀਂ ਛੱਡ ਦਿਓ ਉਹਨੂੰ। ਜਿਨ੍ਹਾਂ ਨੇ ਘਰ ਲਿਆ ਉਹਨਾਂ ਨੂੰ ਸੁੱਖ ਹੰਡਾਉਣਾ ਹੋਵੇ, ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਕਿ ਉਹ ਆਪਣੀਆਂ ਮੌਰਗੇਜਾਂ ਚੱਕ ਸਕਣ ਤੇ ਖੂਬ ਇੰਜੋਏ ਕਰਨ ਇਸ ਪ੍ਰਾਪਰਟੀ ਨੂੰ, ਉਹਨਾਂ ਦੀਆਂ ਜਨਰੇਸ਼ਨਸ ਇੰਜੋਏ ਕਰਨ, ਐਂਡ ਦੈਟਸ ਵਾਟ ਵੀ ਵਿਸ਼ ਫॉर ਦੇਖੋ ਜੀ, ਇਹਨਾਂ ਮੈਂ ਐਟ ਤੁਹਾਨੂੰ ਜ਼ਰੂਰ ਪੀਸੀ ਦੱਸ ਸਕਦਾ ਕਿ ਜਿਨ੍ਹਾਂ ਨੇ ਇਹ ਮਕਾਨ ਲਿਆ ਨਾ ਜੀ, ਉਹ ਵੀ ਖੁਸ਼ੀ ਹੋਣਗੇ। 2020 ਦੇ ਵਿੱਚ ਲੋਕਾਂ ਨੇ ਫਿਰ ਵੀ ਠੀਕ ਰੇਟ ਤੇ ਮਕਾਨ ਲਿੱਤੇ ਆ ਮੇਰੇ ਹਿਸਾਬ ਨਾਲ। ਜਿਨ੍ਹਾਂ ਨੇ ਮਕਾਨ ਜੀ ਲਿੱਤੇ ਆ ਨਾ ਜੀ, ਜਾ ਕੇ ਆਪਣਾ 2021-22 ਦੇ ਵਿੱਚ, ਉਹਨਾਂ ਨੂੰ ਜ਼ਰੂਰ ਸ਼ੌਕ ਲੱਗਾ। ਜਿਨ੍ਹਾਂ ਨੇ ਉਸ ਤੋਂ ਪਹਿਲਾਂ ਮਤਲਬ ਲਿੱਤੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਐਡਾ ਝਟਕਾ ਪਿਆ ਹੋਣਾ ਕਿ ਮਾਰਕੀਟ ਦਾ, ਕਿਉਂਕਿ ਉਦੋਂ ਫਿਰ ਵੀ ਥੋੜ੍ਹੇ ਰੀਜ਼ਨੇਬਲ ਚੱਲਦੇ। ਪਰ ਕਿਉਂਕਿ ਦੇਰ ਇਜ਼ ਨੋ ਹਾਰਮ, ਇਹਨਾਂ ਨੇ ਡੈਫੀਨੇਟਲੀ ਇਹਨਾਂ ਬੰਦਿਆਂ ਨੇ ਪੈਸੇ ਬਣਾਏ ਆ ਜਿਨ੍ਹਾਂ ਨੇ ਮਕਾਨ ਵੇਚਿਆ, ਠੀਕ ਹੈ ਜੀ। ਇਹਨਾਂ ਨੇ ਉਸ ਵੇਲੇ ਕੋਈ 11 ਲੱਖ ਦਾ ਲਿਆ ਸੀਗਾ, ਇਹਨਾਂ ਨੇ 16 ਲੱਖ ਦਾ ਵੇਚਿਆ। ਸਮਵਨ ਜਸਟ ਗਾਟ ਲੱਕੀ ਕਿ ਜੀ ਉਹਨਾਂ ਨੂੰ ਇਹ ਮਕਾਨ ਜਿਹੜਾ ਕਿਸੇ ਨੇ ਮਹਿੰਗੇ ਰੇਟ ਤੇ ਵੇਚ ਦਿੱਤਾ, ਵਿਚ ਇਜ਼ ਫਿਨੋਮੀਨਲ। ਜਿਨ੍ਹਾਂ ਨੇ ਲਿਆ, ਹੁਣ ਇਹ ਜਿਹੜਾ ਡਿਪੈਂਡ ਕਰਦਾ ਕਿ ਆਪਣਾ ਵੇਚਣ ਵਾਲਾ ਕੌਣ ਹੈ ਤੇ ਖਰੀਦਣ ਵਾਲਾ ਕੌਣ ਹੈ, ਤੇ ਮਾਰਕੀਟ ਕੀ ਕਹਿੰਦੀ ਆ। ਕਿਸੇ ਕੋਲ ਪੈਸੇ ਪਏ ਆ, ਉਹਨੇ ਚੱਕ ਲਿਆ ਮਕਾਨ ਰਾਈਟ ਵੇ। 11.5 ਦਾ ਲੈ ਕੇ 16 ਦਾ ਵਿਕਿਆ। ਹਾਲੇ ਲੋਕੀ ਕਹਿੰਦੇ ਯਾਰ ਮਾਰਕੀਟ ਬੜੀ ਮਾੜੀ ਹੈ। ਇੱਕੋ ਇੱਕ ਮਕਾਨ ਆਇਆ ਸਿੰਗਲ, 6 ਦਿਨ ਚੱਕ ਕੇ ਬਾਹਰ ਮਾਰਿਆ ਉਹਨਾਂ ਨੇ। ਵੱਡਾ ਲੋਟ ਹੈ, ਇਟਸ ਏ ਵੈਰੀ ਨਾਈਸ ਲੋਟ। ਥੋੜਾ ਇਰੈਗੂਲਰ ਹੈ ਜੀ ਇਹ, ਇੱਕ ਪਾਸੇ 117 ਫੁੱਟ ਦਾ, ਇੱਕ ਪਾਸੇ 105 ਫੁੱਟ ਦਾ ਲੋਟ ਆ। ਸੋ ਇਟਸ ਏ ਗੁੱਡ ਸਾਈਜ਼ ਲੋਟ। ਇਹਦੇ ਪਿੱਛੇ ਵੀ ਜਿਹੜਾ ਮੇਰਾ ਖਿਆਲ ਕੋਈ ਖਾਸ ਚੀਜ਼ ਨਹੀਂ ਬਣੀ ਹੋਈ, ਪਿੱਛੇ ਵੀ ਖਾਲੀ ਜੀ ਹੈ ਸਾਰਾ ਕੁਝ, ਅਜੀਬੋ ਗਰੀਬ ਜੀ ਜਗ੍ਹਾ ਹੈਗੀ, ਜੰਗਲ ਜੁੰਗਲ ਦਿਖ ਰਿਹਾ। ਪਰ ਯੂ ਨੈਵਰ ਨੋ, ਕਿਉਂਕਿ ਗੂਗਲ ਜਿਹੜਾ ਉਹ ਫੋਟੋਆਂ ਜਿਹੜੀਆਂ ਰਾਈਟ ਅਵੇ ਅਪਡੇਟ ਵੀ ਨਹੀਂ ਕਰਦਾ। ਸੋ ਮੈਂ ਇਹ ਡਾਟਾ ਸ਼ੀਟ ਸ਼ੇਅਰ ਕਰਦੇ ਸੀ, ਲੋਕਾਂ ਨੂੰ ਥੋੜ੍ਹੀ ਇਨਸਾਈਟ ਮਿਲ ਜਾਏ ਕਿ ਚੱਲ ਕੀ ਰਿਹਾ। ਇਸ ਵਕਤ ਵੀ ਉੱਥੇ ਵੁੱਡਸਟਾਕ ਦੇ ਵਿੱਚ 18 ਮਕਾਨ ਅਵੇਲੇਬਲ ਹੈਗੇ ਸੇਲ ਵਾਸਤੇ, ਤੇ ਗਲਫ ਦੇ ਵਿੱਚ 8 ਮਕਾਨ ਹੈਗੇ। ਆਪਾਂ ਗੱਲ ਕਰਦੇ ਹਾਂ 2500 ਤੋਂ ਉੱਪਰ ਸਕੁਅਰ ਫੁੱਟ ਵਾਲੇ ਮਕਾਨਾਂ ਦੀ, ਅਵੇਲੇਬਲ ਹੈਗੇ ਆ ਫੋਰ ਸੇਲ। ਤੁਸੀਂ ਉਹਦੇ ਬਾਰੇ ਗੱਲਬਾਤ ਕਰਨੀ ਹੈ, ਫੀਲ ਫਰੀ ਟੂ ਕੰਟੈਕਟ ਅਸ 6471332273। ਦੇਖੋ, ਪਹਿਲਾਂ ਮੈਂ ਅੰਗਰੇਜ਼ੀ 'ਚ ਬੋਲਿਆ, ਫਿਰ ਪੰਜਾਬੀ 'ਚ ਬੋਲਿਆ, ਫਿਰ ਮੈਂ ਅੰਗਰੇਜ਼ੀ 'ਚ ਬੋਲਿਆ, ਤਾਂ ਕਿ ਲੋਕਾਂ ਦੇ ਦਿਮਾਗ ਦੀ ਚੀਜ਼ ਫਸ ਜਾਏ ਬੁਰੀ ਤਰ੍ਹਾਂ। ਇਹ ਆਪਣਾ ਸਟਾਈਲ ਹੈ। ਬਿਲਕੁਲ ਬਿਲਕੁਲ ਬਾਤ। So it's good that you bring like you do really do a lot of hard work. ਤੁਸੀਂ ਸਾਰਾ ਡੇਟਾ ਕੰਪਾਈਲ ਕਰਨਾ, ਸਟੱਡੀ ਕਰਨਾ, and then what to share, what not to share, right? ਐਂਡ ਅਸੀਂ ਤੇ ਆ ਜਾਂਦੇ ਨੇ ਬਸ ਆਪਣੀਆਂ 4 ਕਿਤਾਬਾਂ ਪੜ੍ਹ ਕੇ, ਜਾਂ ਫਿਰ ਉੱਥੋਂ ਦੇਖ ਲਈਦਾ ਵੀ ਅੱਜ ਦੀ ਅਪਡੇਟ ਕਿਹੜੀ ਹੈਗੀ ਹੈ, ਕੋਈ ਕੁਝ ਨਵਾਂ ਆਇਆ ਵਾ। ਐਂਡ ਇਹਦੇ ਨਾਲ ਮੈਂ ਸ਼ੇਅਰ ਕਰਦਾ ਕਿ ਪੌਲ ਜੀ, ਜਿਹੜੇ ਆਪਣੇ ਵਿਜ਼ਿਟਰ ਇੰਸ਼ੋਰੈਂਸ ਦੇ ਰੇਟਸ ਨੇ, ਇਹ ਕਾਫੀ ਵੱਧ ਚੁੱਕੇ ਨੇ, ਤੇ ਬਹੁਤ ਕੇਸਿਸ ਆਪਣੇ ਆ ਵੀ ਰਹੇ ਨੇ ਜਿੱਥੇ ਕਿ ਪੇਰੈਂਟਸ ਸਿੱਕ ਹੋ ਰਹੇ ਨੇ, ਜਾਂ ਜਿਹੜੇ ਵਿਜ਼ਿਟਰਸ ਨੇ ਉਹ ਸਿੱਕ ਹੋ ਰਹੇ ਨੇ। ਮੇਰੀ ਸਾਰਿਆਂ ਨੂੰ ਇਹ ਹਿਦਾਇਤ ਆ ਕਿ ਪੀਸ ਆਫ ਮਾਈਂਡ ਇਜ਼ ਵੈਰੀ ਇੰਪੋਰਟੈਂਟ। ਜਿਸ ਤਰ੍ਹਾਂ ਆਪਾਂ ਉਸ ਦਿਨ ਗੱਲ ਕਰ ਰਹੇ ਸੀ
ਕਿ ਤੁਸੀਂ ਆ ਰਹੇ ਹੋ ਕਿਤੇੋਂ ਵੀ ਆ ਰਹੇ ਹੋ, ਇਰਰਿਸਪੈਕਟਿਵ ਹਾਂਜੀ ਤੁਸੀਂ ਇੰਡੀਆ ਤੋਂ ਆ ਰਹੇ ਹੋ ਜਾਂ ਫਿਰ ਤੁਸੀਂ ਯੂਐਸ ਤੋਂ ਵੀ ਵਿਜ਼ਿਟ ਕਰ ਰਹੇ ਹੋ। ਜੀ ਜੇ ਤੁਸੀਂ ਯੂਐਸ ਤੋਂ ਵੀ ਵਿਜ਼ਿਟ ਕਰ ਰਹੇ ਹੋ, ਤੁਸੀਂ ਛੁੱਟੀ ਲੈ ਕੇ ਆ ਰਹੇ ਹੋ, ਚਾਹੇ ਆਪਣੀ ਗੱਡੀ ਚਲਾ ਕੇ ਆ ਰਹੇ ਹੋ, ਰਾਈਟ। ਸੋ ਜੀ ਉੱਥੋਂ ਆਪਣੀ ਇੰਸ਼ੋਰੈਂਸ ਉੱਥੋਂ ਕਰਾ ਕੇ ਆਓ, ਨਹੀਂ ਤੇ ਇੱਥੇ ਕਿਸੇ ਕੋਲੋਂ ਕਰਾਓ। whenever you are visiting another country ਜਿੱਥੇ ਤੁਹਾਡੇ ਕੋਲ ਕਵਰੇਜ ਅਵੇਲੇਬਲ ਨਹੀਂ ਹੈ, always make sure that you have proper coverage in place. travel insurance gives you peace of mind. ਸੁਪਰ ਵੀਜ਼ਾ ਵਾਸਤੇ ਤੁਸੀਂ ਸਾਡੇ ਕੋਲ ਮੰਥਲੀ ਪਲਾਨਸ ਅਵੇਲੇਬਲ ਹੈਗੇ ਨੇ। ਪ੍ਰੀ ਐਗਜ਼ਿਸਟਿੰਗ ਸਟੇਬਲ ਕੰਡੀਸ਼ਨਸ ਸਾਡੇ ਕੋਲ ਮੰਥਲੀ ਪਲਾਨ 'ਚ ਤੇ 90 ਡੇਜ਼ ਵਾਲੇ ਨਹੀਂ ਹੈ, ਤੇ ਅਦਰਵਾਈਜ਼ ਜਿਨ੍ਹਾਂ ਦੀ 90 ਡੇਜ਼ ਦੀ ਸਟੇਬਿਲਿਟੀ ਹੈ ਸਾਡੇ ਕੋਲ ਉਹ ਜਿਹੇ ਪਲਾਨਸ ਵੀ ਹੈਗੇ ਨੇ। ਬਟ ਮੇਕ ਸ਼ੋਰ ਦੈਟ ਯੂ ਆਰ ਡਿਕਲੇਅਰਿੰਗ all your health conditions, all your medicines before you go and buy. ਹੁਣ ਤੁਹਾਡੇ ਕੋ ਏਜੰਟ ਕਹਿਣਗੇ ਵੀ ਸਾਨੂੰ ਜੀ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ ਤੁਹਾਡੀਆਂ ਦਵਾਈਆਂ ਦੀ, ਜੀ but it's always advisable to share with your advisor ਕਿ ਇਹ ਮੇਰੀ ਮੈਡੀਸਿਨ ਹੈ, ਇਸ ਤਰੀਕ ਤੋਂ ਅਸੀਂ ਲੈ ਰਹੇ ਹਾਂ ਤੇ ਇਹ ਕੰਡੀਸ਼ਨ ਵਾਸਤੇ ਲੈ ਰਹੇ ਹਾਂ। ਹਾਂਜੀ ਗॉड ਫॉरबिड ਕੱਲ ਨੂੰ ਤੁਹਾਨੂੰ ਕਲੇਮ ਆਂਦਾ ਆ, ਕਰਨਾ ਪੈਂਦਾ ਹੈ, ਤੇ ਤੁਹਾਡੇ ਕੋਲ ਰੈਕਡ ਹੋਣਾ ਚਾਹੀਦਾ ਕਿ ਤੁਸੀਂ ਆਪਣੇ ਐਡਵਾਈਜ਼ਰ ਨੂੰ ਦੱਸਿਆ ਹੈ। always talk to your advisor either via text, phone or email. I prefer email ਕਿ ਆਪਣੇ ਐਡਵਾਈਜ਼ਰ ਦੀ ਜੋ ਵੀ ਸਲਾਹ ਉਹ ਦੇ ਰਹੇ ਆ ਉਹਨਾਂ ਨੂੰ ਇੱਕ ਵਾਰੀ ਈਮੇਲ ਕਰਕੇ ਜ਼ਰੂਰ ਕਨਫਰਮ ਕਰੋ ਕਿ as per this shared and conversation you are advising me to buy a stable pre-existing with a 90 days period or with 180 days or 365 days, or you are advising me not to buy a stable pre-existing. ਜੀ ਅਸੀਂ ਜਾਣ So ਤੋਂ ਪਹਿਲਾਂ always do that due diligence, send that email to your advisor so that you have your record clean. ਜਾਣ ਤੋਂ ਲਾਈਕ ਹੁਣ ਮੇਰੇ ਕੋਲ ਜਿਸ ਤਰ੍ਹਾਂ ਇੱਕ ਕਲਾਇੰਟ ਆਇਆ, ਉਹਨਾਂ ਦੇ ਨਹੀਂ ਮੰਮੀ ਕੁਛ ਨਹੀਂ ਜੀ, ਬਸ ਉਹ ਕੋਈ ਬਲੱਡ ਪ੍ਰੈਸ਼ਰ ਹੈਗਾ, ਉਹ ਮਰਜ਼ੀ ਹੈ ਖਾਂਦੇ ਜਾਂ ਨਹੀਂ ਖਾਂਦੇ ਦਵਾਈ ਉਹਦੀ। So I sent them an email that I am advising you to buy a stable pre-existing condition, but you want to proceed with no pre-existing. So let me know how you want to proceed or when you want to proceed with. ਉਹਨਾਂ ਨੇ ਫਿਰ ਮੈਨੂੰ ਫਿਰ ਕਹਿੰਦੇ ਨਹੀਂ ਫਿਰ ਤੁਸੀਂ ਇੰਜ ਕਰੋ, ਮੈਨੂੰ ਤੁਸੀਂ ਸਟੇਬਲ ਪ੍ਰੀ-ਐਗਜ਼ਿਸਟਿੰਗ ਵਾਲੀ ਦੇ ਦਿਓ। ਜੀ तो मैं सलाह दूंगा कि इन्हों कॉल कर लो 416 879 3039 उत्ते, तो फील फ्री टू चैट विद हर ते ਤੁਹਾਡੇ ਜਿਹੜੇ ਆਪਸ਼ਨਸ ਹੈਗੇ ਆ ਉਹਨਾਂ ਬਾਰੇ ਸਲਾਹ ਲੈ ਲਿਓ। 200 ਰੈਜ਼ੀਡੈਂਟ ਮਿਸਿਸਾਗਾ ਦੇ ਜਿਹੜੇ ਆ ਉਹ ਹੋਮਲੈਸ ਹੋਣ ਜਾ ਰਿਹਾ, ਕਿਉਂਕਿ ਇੱਕ ਸੀਨੀਅਰ ਹੋਮ ਦੀ ਬਿਲਡਿੰਗ ਜਿਹੜੀ ਆ ਉਹ ਕਹਿੰਦੇ ਜੀ ਹੁਣ ਇਹ ਸਾਡੇ ਕੋਲ ਇਹਦੀ ਮੈਨੇਜ ਨਹੀਂ ਹੋ ਸਕਦੀ, ਇਟ ਇਜ਼ ਅਨਸਸਟੇਨੇਬਲ। ਉਹਨਾਂ ਨੇ ਬਿਲਡਿੰਗ ਨੂੰ ਕਿਸੇ ਰੀਅਲ ਐਸਟੇਟ ਡਿਵੈਲਪਰ ਨੂੰ ਸੈੱਲ ਕਰ ਦਿੱਤਾ, ਚਾਰਟਵੈਲ ਵਾਲਿਆਂ ਨੇ। ਚਾਰਟਵੈਲ ਦੇ ਬੜੇ ਸੀਨੀਅਰ ਹੋਮਸ ਹੈਗੇ, ਤੁਹਾਨੂੰ ਪਤਾ ਹੋਣਾ ਇਹਨਾਂ ਬਾਰੇ। ਤੇ ਇਹਦਾ ਐਡਰੈਸ ਹੈਗਾ 188 ਹੈਰੀਟੇਜ ਗਲੈਨ। ਇਹਨਾਂ ਨੂੰ ਕਹੇਗੀ ਬਾਏ ਜੁਲਾਈ 31 ਸਾਰੇ ਜਿਹੜੇ ਆ ਇਹ ਜਗ੍ਹਾ ਨੂੰ ਖਾਲੀ ਕਰ ਦਿਓ। ਨੋਟਿਸ ਦੇ ਦਿੱਤੇ ਗਏ ਹੈ ਤੇ ਲੋਕ ਉੱਥੇ 20-25 ਸਾਲ ਤੋਂ ਰਹਿ ਰਹੇ ਐ। ਮੈਨੀ ਪੀਪਲ ਆਰ ਹਾਰਟ ਬ੍ਰੋਕਨ ਯਾਰ ਇਹ ਹੁਣ ਇਸ ਉਮਰ ਦੇ ਵਿੱਚ ਕਿੱਥੇ ਅਸੀਂ ਜਾਵਾਂਗੇ, ਕੀ ਕਰਾਂਗੇ। ਸੋ ਬਾਕੀ ਚਾਰਟ ਵਾਲੇ ਤਾਂ ਮੂੰਹ ਜਿਹਾ ਲਟਕਾ ਕੇ ਕਹਿ ਦਿੱਤਾ ਕਿ ਜਿਵੇਂ ਇੱਥੇ ਆਮ ਕਹਿ ਦਿੰਦੇ ਆ ਕਿ ਸਾਡਾ ਮਨ ਬੜਾ ਭਾਰਾ ਹੈ, ਬਟ ਵੀ ਹੈਵ ਟੂ ਮੇਕ ਦਿਸ ਡਿਸੀਜ਼ਨ। ਵਰਲਡ ਕੈਪੀਟਲਿਸਟਿਕ ਹੈਗੇ, सोसाइटी कैपिटलिस्टिक हैगी है, सो दीज आर कैपिटलिस्टिक डिसीजन। जनता जाए भाड़ में, अपना काम चलता वाली गल है जी, वही गल हर थां दे उत्ते काबू लागू हैगी। तो असीं आगे लेनी चाहांगे जी, साडा प्रोग्राम का टाइम जिहड़ा पूरा हो गया। सरबजीत जी बहुत बहुत शुक्रिया तुहाडा साडे नाल जुड़न दा ते साडे प्रोग्राम थोड़ा लाइट टोन दे दित्ती तुसीं, चंगा लग्गिया। ते असीं तुहाडा नां हमेशा लोकां अगे लैंदे रहने मॉर्गेज वास्ते, स्ट्रोंगली रिकमेंड करते हैं बिकॉज आई नो हाउ यू वर्क। इंश्योरेंस वास्ते, इंश्योरेंस वास्ते की क्या मैं मैं मॉर्गेज नहीं करती, इंश्योरेंस वास्ते, सॉरी इंश्योरेंस वास्ते, सॉरी मैं हुण लगदा अद्धा स्लीपी मोड जा रहा, तो इंश्योरेंस वास्ते इन्हां नूं कंटैक्ट कर लिओ 4168। ਮੌਰਗੇਜ ਵਾਸਤੇ ਜੇ ਤੁਸੀਂ ਕਾਲ ਕਰਨੀ ਹੋਵੇ ਤੇ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ ਕਿ ਸਰਬਜੀਤ ਪੌਲ ਜੀ ਦਾ ਨੰਬਰ ਕੀ ਹੈ। ਸਿਰਫ ਇੰਨੀ ਕਿ ਹੀ ਮੈਂ ਮੌਰਗੇਜ 'ਚ ਤੁਹਾਡੀ ਹੈਲਪ ਕਰ ਸਕਦੀ ਹਾਂ, ਬਟ ਫॉर ਲਾਈਫ ਇੰਸ਼ੋਰੈਂਸ, ਕ੍ਰਿਟੀਕਲ ਇਲਨੈਸ ਔਰ ਡਿਸੇਬਿਲਿਟੀ ਔਰ ਸੁਪਰ ਵੀਜ਼ਾ ਇੰਸ਼ੋਰੈਂਸ ਆਈ ਐਮ ਜਸਟ ਅ ਫੋਨ ਕਾਲ ਔਰ ਅ ਟੈਕਸਟ ਮੈਸੇਜ ਅਵੇ। ਰੱਬ ਤੁਹਾਨੂੰ ਸਾਰਿਆਂ ਨੂੰ ਤਕੜਾ ਰੱਖੇ ਜੀ, ਸਿਹਤਯਾਬ ਰੱਖੇ। ਤੁਹਾਨੂੰ ਸਾਰਿਆਂ ਨੂੰ ਗੁੱਡ ਫਰਾਈਡੇ ਦੀ
ਤੇ ਈਸਟਰ ਸੰਡੇ ਦੀ ਤੇ ਲੌਂਗ ਵੀਕਐਂਡ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀ ਦੁਨੀਆ ਦੇ ਦਫ਼ਤਰ ਭਾਵੇਂ ਬੰਦ ਹੋ ਜਾਣ, PC 24 ਆਰ TV ਫੇਰ ਵੀ ਚੱਲਦਾ ਰਹੇਗਾ। ਸਾਨੂੰ ਤੁਸੀਂ ਫੇਰ ਵੀ ਕੱਲ ਇੱਥੇ ਪ੍ਰੋਗਰਾਮਸ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ। That's